I'm exactly 4 minutes late. I'm so sorry about that. Hi guys, welcome to another Brit Asia Live. And I'm so sorry I'm late. Today was my fault because got stuck in traffic and yeah, anyway. So that was a long story. I'll tell you guys that about that some other time. But kitna tusi sare jaane, I hope you guys are doing well. I'm just gonna grab a drink while you guys are just settling down. Sorry guys, I have literally like freaked out and then I ran because I was like 3 minutes late. So yeah. Hon suno, kimi ho tusi sare jaane, te ajj main gal karan ja rahi haan with one of my favorite artists. I think he's been in the hall. He is one of the first artists that discovered YouTube, right? So he's one of the first ones jinne YouTube nu discover kita, and he's amazing. He's such a great artist. I remember his album Girlfriend. It was like one of the first albums that was like, you know, popping off back in the day. Now he's just released his brand new track, Another Nawa Gita Aaya. And I've got a little Titanic top as well because it was like a romantic track. So I was like, you know, why not have a romantic? Okay, I don't think that makes sense. So I'm gonna send him a request, and then as soon as he's ready, he did say he'll be here in like 5 minutes. So that's not a problem. I've just sent him a request, so it should be good. ਤੁਸੀਂ ਕੋਈ ਵੀ ਗਾਣਾ ਸੁਣਨਾ ਚਾਹੁੰਦੇ ਆ, ਤੁਸੀਂ ਕੋਈ ਗੀਤ ਸੁਣਨਾ ਆ, ਜਾਂ ਫਿਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਆ, then you guys can of course ask us. Yeah. You guys can ask us. Sorry, I got distracted because I thought my water fell. So anyway, so how are you? okay, this is such an awkward start to the live. This has never happened, but media lives are there. I'm all over the place all the time, so that's not a problem. And yeah, current knowledge da hisab nahi mila sakdi. Koi bubble rai da geet tusi sunna chahunde ha ta zarur tusi suna sakde ha. Because Bubble will be joining us very, very soon. I remember the track Lit Life. I remember it very, very well. I think that released like a year ago. Shai 2 saal ho gaye geet nu. And there was that song Tere Liye, Tere Liye. Tere Liye, why am I saying Hindi? Tere Liye. And that was a really nice track. There's so many. One Dream was a very, very good track. All of them are good, but Ek Aash, jo tusi nahi sunya, ta zarur sunyo. It's actually an amazing track. You're such a mess today. Ha ha ha. That brown kuri. I am, honestly. I am a mess. But anyway. Tera Naam first song, please. Kalle kalle. I can't sing, but tapa ona nu kehnde haan zarur. Ki oh garden apne liye. I did get a confirmation that he is ready. But he said he's gonna just like, you know, take his time. I'm fine with Bubble taking his time. He's the one that has like been in the industry for so long, so I wouldn't really mind if he was late. Ek week to intezar kar rahe sige. Oh, I'm so sorry. Thank you so much. I'm getting a lot of love on here. And Zinevizana, everybody's sending me messages. Thank you so much. I really like that. Thanks. I really appreciate it. Bubba Rai aa rahe ne. Thoda late ne. Main bhi late si. So bhi late ne. So it's like sada square one ho gaya. I actually messaged him and I was like, you know, main late ho gayi hoon. I was like, I hope you don't have a problem with that. He was like, no, take your time. So yeah, and he's here, so I'm gonna send him a request now. I think I can actually send him. Hi Bubble, kivein ho tusi? Hello Raj, te saryan nu bahut pyar bhari sat sri akaal. Main theek ha, not bad, but bahut vadhiya feel nahi kar reha. Why? Pata nahi, the weather is playing up. Te kuch na kal sab de friend da birthday siga, Mayank da raati. अर्ली मॉर्निंग तक पार्टी करते रहे तो चंगी तरह सो नहीं हुआ एंड पता नहीं थोड़ा कोल्ड जो हुआ है बाकी ऑल गुड इट्स अ कोल्ड दैट्स ओके वी विल गिव यू ऑफ विद दैट और गिव अप तुसी पहली गल तक कांग्रेचुलेशंस फॉर द ट्रैक सच एन अमेजिंग सॉन्ग थैंक यू हां जी तुसी मेरे चेहरे पे खुशी देख सकते हो कि असी सारी जड़ी मेहनत सी इतनी देर तो लगी हुई सी सारी टीम ता
ਸਾਰਿਆਂ ਨੂੰ ਗਾਣਾ ਬਹੁਤ ਪਸੰਦ ਆਇਆ ਤਾਂ ਆਮ ਹੈਪੀ, ਸਾਡੀ ਟੀਮ ਬਹੁਤ ਹੈਪੀ ਹੈ ਸਾਰੀ। ਯਾ ਤੇ ਇਹ ਕਾਸ਼ ਇਜ਼ ਅ ਵੈਰੀ ਜਨਾ ਪਹਿਲੇ ਗੀਤਾਂ ਵਾਂਗੂ ਤੁਸੀਂ ਇੱਕ ਗੀਤ ਰਿਲੀਜ਼ ਕੀਤਾ ਹੈ ਯੂ ਨੋ ਤੇਰਾ ਹਾਂਜੀ ਨਾਮ ਐਂਡ ਆਲ ਦੈਟ ਜੀ ਜੀ ਸੋ ਉਹਨਾਂ ਗੀਤਾਂ ਵਰਗਾ ਗੀਤ ਸੀਗਾ ਕੋਈ ਖਾਸ ਵਜ੍ਹਾ ਕਿਉਂਕਿ ਹੁਣ ਟਾਈਮ ਸੀਗਾ ਕਿ ਆਪਾਂ ਥੋੜੇ ਯੂ ਨੋ ਸਲੋ ਟ੍ਰੈਕਸ ਵੀ ਰਿਲੀਜ਼ ਕਰ ਸਕਦੇ ਸੀਗੇ ਇਟ ਵਾਸ ਇਨ ਅ ਕਮਰਸ਼ੀਅਲ ਸੀਜ਼ਨ ਨਹੀਂ, ਇਹ ਸੋਚ ਕੇ ਨਹੀਂ ਕੀਤਾ ਹੈਗਾ, ਬਟ ਏਦਾਂ ਪਹਿਲਾਂ ਹੁੰਦਾ ਸੀ, ਕਾਫੀ ਸਾਲ ਪਹਿਲਾਂ ਏਦਾਂ ਹੁੰਦਾ ਸੀਗਾ ਕਿ ਜਦੋਂ ਸੀਜ਼ਨ ਆਉਣਾ, ਮਤਲਬ ਜਦੋਂ ਵੈਡਿੰਗ ਸੀਜ਼ਨ ਚੱਲਦਾ, ਜਦੋਂ ਸਾਡੇ ਸ਼ੋਅ ਹੁੰਦੇ ਆਰਟਿਸਟਾਂ ਦੇ, ਤਾਂ ਉਦੋਂ ਹੁੰਦਾ ਕਿ ਥੋੜੇ ਡਾਂਸਿੰਗ ਨੰਬਰ, ਭੰਗੜੇ ਵਾਲੇ ਟਰੈਕ ਹਨਾ ਜਿਹੜੇ, ਜਾਂ ਥੋੜੇ ਅਰਬਨ ਗਾਣੇ ਆ ਕੱਢੇ ਜਾਣ। ਤੇ ਜਦੋਂ ਆਫ ਸੀਜ਼ਨ ਇਹਨੂੰ ਕਾਊਂਟ ਕੀਤਾ ਜਾਂਦਾ, ਜਦੋਂ ਸਮਰ ਸੀਜ਼ਨ ਹੁੰਦਾ ਹਨਾ ਕਿ ਸ਼ੋਅਜ਼ ਨਹੀਂ ਹੁੰਦੇ ਹੈਗੇ, ਤਾਂ ਲੋਕੀ ਸਾਰੇ ਘਰਾਂ ਦੇ ਵਿੱਚ ਹੁੰਦੇ ਆ, ਹੈੱਡਫੋਨਸ ਜਾਂ ਕਾਰਾਂ ਦੇ ਵਿੱਚ ਗਾਣੇ ਸੁਣਨੇ ਹੁੰਦੇ ਆ, ਫਿਰ ਉਦਾਂ ਦਾ ਮਿਊਜ਼ਿਕ ਸਾਰੇ ਤਿਆਰ ਕਰਦੇ ਹੁੰਦੇ ਸੀ। ਪਰ ਅੱਜ ਕੱਲ ਮੈਨੂੰ ਲੱਗਦਾ ਐਸਾ ਕੋਈ ਗੱਲ ਰਹਿ ਨਹੀਂ ਗਈ ਆ। ਅੱਜ ਕੱਲ ਹੁਣ ਗਾਣੇ ਦੀ ਲਾਈਫ ਬਹੁਤ ਘਟ ਗਈ ਤੇ ਗਾਣੇ ਬਹੁਤ ਜ਼ਿਆਦਾ ਨੰਬਰਸ ਦੇ ਵਿੱਚ ਆ ਰਹੇ ਆ ਹਨਾ। ਮੈਨੂੰ ਲੱਗਦਾ ਹੁੰਦਾ, ਕੱਲ ਵੀ ਮੈਂ ਸੋਚਦਾ ਸੀਗਾ ਬੈਠਾ ਕਿ ਹਰ ਬੰਦਾ, ਹਰ ਇੱਕ ਆਰਟਿਸਟ ਬਹੁਤ ਮਿਹਨਤ ਨਾਲ ਗਾਣਾ ਬਣਾਉਂਦਾ, ਪਰ ਹੁਣ ਗਾਣਿਆਂ ਨੂੰ ਉਨਾ ਟਾਈਮ ਨਹੀਂ ਮਿਲ ਪਾਉਂਦਾ ਹੈਗਾ। ਰੀਚ ਬਹੁਤ, ਮਤਲਬ ਜੇ ਤਾਂ ਤੁਸੀਂ 2-3 ਦਿਨਾਂ ਦੇ ਵਿੱਚ ਰੀਚ ਤੁਹਾਡੀ ਹੋ ਗਈ ਹੋ ਗਈ ਹਨਾ। ਅਦਰਵਾਈਜ਼ ਕਈ ਚੰਗੇ ਗਾਣੇ ਵੀ ਆ ਜਿਹੜੇ ਰੀਚ ਨਾ ਹੋਣ ਕਰਕੇ ਜਿੱਦਾਂ ਥੋੜੇ ਬਲੈਕ ਕਰ ਜਾਂਦੇ ਆ, ਪਰ ਇਹਦੇ ਵਿੱਚ ਆਪਾਂ ਕਿਸੇ ਦਾ ਕਸੂਰ ਵੀ ਨਹੀਂ ਕੱਢ ਸਕਦੇ, ਕਿਉਂਕਿ ਇਹ ਤਾਂ ਕੋਈ ਤੈਅ ਨਹੀਂ ਕਰ ਸਕਦਾ ਨਾ ਕਿ ਕੌਣ ਗਾਣਾ ਕੱਢੂ ਤੇ ਕੌਣ ਕਿੰਨੇ ਦਿਨਾਂ ਬਾਅਦ ਕੱਢੂਗਾ। ਸੋ ਆਰਟਿਸਟ ਸੁੱਖ ਨਾਲ ਇੰਨੇ ਹੋਏ ਹੋਏ ਤਾਂ ਗਾਣੇ ਬਹੁਤ ਜ਼ਿਆਦਾ ਆ ਰਹੇ ਆ। ਹਾਂਜੀ ਬਬਲ ਤੁਸੀਂ ਜ਼ਰੂਰੀ ਸਮਝਦੇ ਆ ਕਿ ਯੂ ਨੋ ਗੀਤ ਰਿਲੀਜ਼ ਹੋਵੇ ਤੇ ਪੌਪ ਆਫ ਹੀ ਹੋਵੇ ਕਈ ਵਾਰ ਯੂ ਨੋ ਇਦਾਂ ਹੁੰਦਾ ਹੈ ਕਿ ਆਪਾਂ ਗੀਤ ਰਿਲੀਜ਼ ਕਰ ਦਿੰਦੇ ਆ ਤੇ ਉਹ ਸ਼ਾਇਦ ਹਾਂਜੀ ਨਾ ਵਧੀਆ ਨਹੀਂ ਕਰਦਾ ਜਿੰਨਾ ਆਪਾਂ ਸੋਚਿਆ ਹੁੰਦਾ ਆ ਸੋ ਇਹ ਹਾਂਜੀ ਚੀਜ਼ਾਂ ਮੈਟਰ ਕਰਦੀਆਂ ਨੇ ਹੰਡੇ ਹੋਏ ਕਲਾਕਾਰਾਂ ਲਈ ਸਰਟਨਲੀ ਹਾਂਜੀ, ਜਿਹੜਾ ਬੈਕ ਆਫ ਦ ਮਾਈਂਡ ਤੁਹਾਨੂੰ ਇੱਕ ਜਿਹੜੀ ਸੈਟੀਸਫੈਕਸ਼ਨ ਮਿਲਦੀ ਆ ਜਦੋਂ ਆਡੀਅੰਸ ਤੋਂ ਤੁਹਾਨੂੰ ਤਾਰੀਫ ਮਿਲਦੀ ਆ ਜਾਂ ਤੁਹਾਡੇ ਕੰਮ ਨੂੰ ਜਦੋਂ ਪਸੰਦ ਕੀਤਾ ਜਾਂਦਾ, ਤਾਂ ਉਹ ਆਬਵੀਅਸਲੀ ਵਧੀਆ ਲੱਗਦਾ ਜੀ, ਚਾਹੇ ਕੋਈ ਜਿੰਨਾ ਮਰਜ਼ੀ ਪੁਰਾਣਾ ਕਲਾਕਾਰ ਹੋਵੇ। ਪਰ ਹਾਂਜੀ, ਮੈਂ ਅੱਜ ਹੁਣ ਮੇਰੇ ਕੋਲ ਥੋੜੀ ਦੇਰ ਪਹਿਲਾਂ ਪ੍ਰਭ ਆਇਆ ਸੀਗਾ, ਤਾਂ ਅਸੀਂ ਇਹੀ ਗੱਲ ਕਰ ਰਹੇ ਸੀਗੇ ਨਾ, ਹੀ ਵਾਜ਼ ਹੈਪੀ ਟੂ ਹਨਾ, ਮੇਰਾ ਬਹੁਤ, ਤੁਹਾਨੂੰ ਪਤਾ ਜੱਸੀ ਤੇ ਪ੍ਰਭ ਮੇਰੇ ਬਹੁਤ ਕਲੋਜ਼ ਫਰੈਂਡ ਆ ਇੰਡਸਟਰੀ ਦੇ ਵਿੱਚੋਂ ਹਨਾ, ਤੇ ਅਸੀਂ ਇਹੀ ਗੱਲ ਕਰ ਰਹੇ ਸੀਗੇ ਕਿ ਵੀ ਮਤਲਬ ਜਿਹੜੇ ਜਿਹੜੇ ਪੁਰਾਣੇ ਆਰਟਿਸਟ ਆ ਉਹਨਾਂ ਨੂੰ, ਮਤਲਬ ਸਾਨੂੰ ਜਦੋਂ ਅਸੀਂ ਸ਼ੁਰੂ ਕੀਤਾ ਸੀਗਾ ਉਦੋਂ ਸਾਨੂੰ ਇਹ ਨਹੀਂ ਸੀ ਹੁੰਦਾ ਕਿ ਕਿੰਨੇ ਵਿਊ ਹੋ ਗਏ, ਕਿਉਂਕਿ ਉਦੋਂ ਯੂਟਿਊਬ ਜਾਂ ਡਿਜੀਟਲ ਜਿਹੜਾ ਸੀਗਾ ਮੀਡੀਆ, ਇੰਨਾ ਉਹਦਾ ਰੋਲ ਬਹੁਤ ਜ਼ਿਆਦਾ ਨਹੀਂ ਸੀ। ਉਦੋਂ ਟੀਵੀ ਵੀ ਬਹੁਤ ਕਾਊਂਟ ਕਰਦਾ ਸੀ, ਪ੍ਰਿੰਟ ਮੀਡੀਆ ਵੀ ਬਹੁਤ ਕਾਊਂਟ ਕਰਦਾ ਸੀ। ਮੈਂ ਬਹੁਤ ਕੋਈ ਪੁਰਾਣੀ ਨਹੀਂ ਗੱਲ ਕਰ ਰਿਹਾ, ਕਿਉਂਕਿ ਅਸੀਂ ਵੀ ਬਹੁਤ ਜ਼ਿਆਦਾ ਪੁਰਾਣੇ ਨਹੀਂ ਹੈਗੇ, 2012 ਦੀ ਗੱਲ, 2012-13 ਦੀ ਗੱਲ ਕਰ ਰਿਹਾ। ਤਾਂ ਉਦੋਂ ਮਤਲਬ ਜੇ ਇੱਕ ਦਿਨ ਦੇ ਵਿੱਚ 1 ਲੱਖ ਵਿਊ ਹੋ ਜਾਂਦਾ ਸੀਗਾ ਯੂਟਿਊਬ ਤੇ, ਤਾਂ ਉਹਨੂੰ ਬਹੁਤ ਵਧੀਆ ਮੰਨਿਆ ਜਾਂਦਾ ਸੀ। ਮਤਲਬ 2 ਮਿਲੀਅਨ ਵਿਊਜ਼ ਤੇ ਤਾਂ ਇਹ ਹੋ ਜਾਂਦਾ ਸੀਗਾ ਕਿ ਗਾਣਾ ਪੂਰੀ ਤਰ੍ਹਾਂ ਸਪਰੈਡ ਹੋ ਚੁੱਕਿਆ ਤੁਹਾਡਾ, ਤੇ 5 ਮਿਲੀਅਨ ਜਾਂ 10 ਮਿਲੀਅਨ ਕੋਈ ਕੋਈ ਗਾਣਾ ਹੁੰਦਾ ਹੁੰਦਾ ਸੀ ਹਨਾ। ਜਦੋਂ ਮੈਨੂੰ ਯਾਦ ਹੈ ਕਿ ਦਲਜੀਤ ਦੋਸਾਂਝ ਦੇ ਗਾਣੇ ਹਨਾ, ਬਾਈ ਜੀ ਹੁਣਾਂ ਦੇ, ਜਾਂ ਆਪਣੇ ਜੱਸੀ ਦਾ ਜਦੋਂ ਬਾਪੂ ਜ਼ਿਮੀਂਦਾਰ 10 ਮਿਲੀਅਨ ਹੋਇਆ ਸੀਗਾ, ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਸੀਗੀ ਹਨਾ। ਪਰ ਇਹ ਹੈ ਕਿ ਉਹ ਚੀਜ਼ਾਂ ਸਾਡੇ ਦਿਮਾਗ ਦੇ ਵਿੱਚ ਨਹੀਂ ਹੁੰਦੀਆਂ ਹੈਗੀਆਂ ਕਿ ਆਪਾਂ ਵਿਊਜ਼ ਹੋਣੇ ਚਾਹੀਦੇ। ਮੈਨੂੰ, ਸਾਨੂੰ ਮੈਟਰ ਕਰਦਾ ਕਿ ਅਸੀਂ ਜਿੰਨੀ ਸ਼ਿੱਦਤ ਨਾਲ ਚੀਜ਼ ਬਣਾਈ ਆ ਉਹਨੂੰ ਲੋਕੀ ਆ ਜਿਹੜੇ ਸਾਹਮਣੇ ਵਾਲੇ ਪਸੰਦ ਕਰ ਲੈਣ ਹਨਾ, ਕਿ ਐਪਰੀਸ਼ੀਏਟ ਕਰਨ। ਫਿਰ ਉਹ ਹੌਲੀ ਹੌਲੀ ਵੱਧਦਾ ਆ, ਜਦੋਂ ਜਿੱਦਾਂ ਹੁਣ ਐ ਕਾਸ਼ ਇਜ਼ ਅ ਸਲੋ ਸੌਂਗ ਹੈ ਨਾ, ਤਾਂ ਪਰ ਜਿਹਦੀ ਵੀ ਕਿਸੇ ਦੀ ਲਾਈਫ ਨਾਲ ਰਿਲੇਟ ਕਰਦਾ ਹੋਊਗਾ, ਤਾਂ ਮੈਨੂੰ ਲੱਗਦਾ ਕਿ ਸਾਰੀ ਉਮਰ ਲਈ ਉਹਦੇ ਲਈ ਇੱਕ ਗਾਣਾ ਹੋ ਗਿਆ ਹਨਾ, ਤਾਂ ਉਹਨੂੰ ਕਦੇ ਵੀ ਸੁਣ ਸਕਦਾ ਹੈ ਹੁਣ 1 ਸਾਲ ਬਾਅਦ 2 ਸਾਲ ਬਾਅਦ। ਤਾਂ ਹੌਲੀ ਹੌਲੀ ਆਪੇ ਗਾਣੇ ਦੀ ਆਪਣੀ ਇੱਕ ਰੇਂਜ ਹੁੰਦੀ ਹੈ, ਉਹਨੇ ਵਧੀ ਜਾਣਾ ਹੁੰਦਾ ਹਨਾ। ਸੋ ਉਹ ਚੀਜ਼ਾਂ ਸਾਡੇ ਮਾਇੰਡ 'ਚ ਨਹੀਂ ਹੁੰਦੀਆਂ ਹੈਗੀਆਂ ਕਿ ਇਹਨੂੰ ਓਪਨਿੰਗ ਲਾਉਣੀ ਆ, ਬਟ ਅੱਜ ਕੱਲ੍ਹ ਮੈਨੂੰ ਲੱਗਦਾ ਕਿ ਸਫਲਤਾ ਦਾ ਮਿਆਰ ਹੀ ਸੈੱਟ ਕਰ ਦਿੱਤਾ ਗਿਆ। ਜਿੱਦਾਂ ਬਾਲੀਵੁੱਡ ਦੇ ਵਿੱਚ ਫਿਲਮਾਂ ਦੀ ਗੱਲ ਆਪਾਂ ਸੁਣਦੇ ਆ, ਕਰਦੇ ਆ ਕਿ 200 ਕਰੋੜ ਹੋ ਗਈ ਫਿਲਮ, 300 ਕਰੋੜ ਹੋ ਗਈ ਫਿਲਮ ਹਨਾ, ਤਾਂ ਉਹ ਕਰੋੜਾਂ ਦੇ ਨਾਲ ਫਿਲਮ ਨੂੰ ਸਕਸੈਸ ਉਹਦੀ ਮਾਪੀ ਜਾਂਦੀ ਹੈ, ਤਾਂ ਆਪਣੇ ਇੱਥੇ ਵਿਊਆਂ ਦੇ ਨਾਲ ਕੀਤਾ ਜਾਂਦਾ। ਜੇ ਤੁਸੀਂ ਨਹੀਂ ਕਰੋਗੇ ਤਾਂ ਤੁਹਾਡੇ ਫੈਨਸ ਤੁਹਾਨੂੰ ਕਹਿੰਦੇ ਕਿ ਤੁਹਾਡੇ ਤਾਂ ਯਾਰ ਵਿਊ ਹੀ ਨਹੀਂ ਹੁੰਦੇ ਹਨਾ, ਤੁਸੀਂ ਤੁਹਾਡਾ ਕੀ ਲੈਕ ਕਰ ਜਾਂਦੇ ਹੋ, ਆਪਣੇ ਗਾਣੇ ਪਿੱਛੇ ਜਾ ਰਿਹਾ, ਇਹ ਆ ਉਹ ਆ ਹਨਾ, ਤਾਂ ਸਾਰੀ ਟੀਮ ਵੱਲੋਂ ਪ੍ਰੈਸ਼ਰ ਬਹੁਤ ਹੁੰਦਾ ਵਿਊਜ਼ ਦਾ, ਯਾ ਤਾਂ ਆਮ ਆਈ ਹੈਪੀ ਥਿੰਕ ਕਿ ਇਸ ਵਾਰੀ। ਆਪਾਂ ਕਹਿ ਸਕਦੇ ਹਾਂ ਸ਼ਾਇਦ ਕਿ ਨਵਾਂ ਦੌਰ ਜਾ ਆ ਗਿਆ ਹੈ ਪੰਜਾਬੀ ਇੰਡਸਟਰੀ ਹਾਂਜੀ ਦੇ ਵਿੱਚ ਐਂਡ ਇਟਸ ਹਾਂਜੀ ਲਾਈਕ ਦ ਨਿਊ ਵੇ ਆਫ ਜੀ ਜੀ ਕੈਲਕੂਲੇਟਿੰਗ ਤੇ ਪਿਛਲੇ 2-3 ਸਾਲਾਂ ਤੋਂ ਮੈਂ ਕਹੂੰਗਾ ਕਿ ਇਹ ਚੀਜ਼ ਥੋੜੀ ਜ਼ਿਆਦਾ ਹੋ ਗਈ ਹੈ ਹਨਾ। ਤੇ ਹੁਣੀ ਮੈਂ ਨਾਮ ਨਹੀਂ ਲਊਂਗਾ, ਬਹੁਤ ਵੱਡੇ ਇੱਕ ਆਪਣੇ ਆਰਟਿਸਟ ਆ ਪੰਜਾਬ ਤੋਂ, ਬਾਲੀਵੁੱਡ 'ਚ ਵੀ ਕੰਮ ਕਰਦੇ, ਉਹਨਾਂ ਦਾ ਮੈਂ ਦੇਖਿਆ ਕਿ ਉਹ ਸਕੈਮ ਜਿਹਾ ਹੋਇਆ ਕੋਈ, ਉਹਨਾਂ ਨੇ ਫੇਕ ਵਿਊਜ਼ ਜਾਂ ਫੇਕ ਫਾਲੋਅਰ ਸੀਗੇ ਜਿਹੜੇ, ਤਾਂ ਉਹ ਵੀ ਸਾਈਬਰ ਕ੍ਰਾਈਮ ਵਾਲੇ ਕਾਫੀ ਜਿਹੜੀ ਜਾਂਚ ਕਰ ਰਹੇ ਆ। ਤਾਂ ਪਤਾ ਨਹੀਂ, ਮੈਨੂੰ ਇਹ ਸਮਝ ਨਹੀਂ ਆਉਂਦੀ ਹੈਗੀ ਕਿ ਇੰਨੇ ਵਧੀਆ ਤੁਸੀਂ ਆਰਟਿਸਟ ਹੋ, ਇੰਨਾ ਚੰਗਾ ਤੁਸੀਂ ਕੰਮ ਕਰ ਰਹੇ ਹੋ, ਤੁਹਾਨੂੰ ਕੀ ਜ਼ਰੂਰਤ ਆ ਫੇਕ ਕੁਛ ਖਰੀਦਣ ਦੀ ਜਾਂ ਲੈਣ ਦੀ ਹਨਾ। ਐਨੇ ਮੇਰੀ, ਆਈ ਹੋਪ ਮੈਂ ਸਹੀ ਨਾਮ ਪ੍ਰੋਨਾਊਂਸ ਕਰ ਰਿਹਾ ਉਹਨਾਂ ਦਾ, ਜਿਹੜੇ ਮੈਨੂੰ ਲੱਗਦਾ ਬ੍ਰਿਟਿਸ਼ ਸਿੰਗਰ ਹੀ ਆ ਨਾ, ਜਿਹਦਾ ਫਰੈਂਡ ਗਾਣਾ ਸੀਗਾ ਹਨਾ, ਤਾਂ ਉਹਦਾ ਮੈਨੂੰ ਪ੍ਰਭ ਉਹਦਾ ਬਹੁਤ ਫੈਨ ਆ, ਉਹਨੂੰ ਫੋਲੋ ਕਰਦਾ, ਤਾਂ ਮੈਨੂੰ ਦੱਸੀ ਜਾਂਦਾ ਸੀਗਾ ਕਿ ਉਹਦੇ
बहुत कुछ बदल गया है. यू हैव बीन इन द इंडस्ट्री फॉर वेरी वेरी लॉन्ग टाइम. हम कह सकते हैं कि आई थिंक अ गुड 7-8 साल हो गए नहीं. एंड यू आर द फर्स्ट वन, वन ऑफ द फर्स्ट वंस टू डिस्कवर यूट्यूब. मेनू चेते है बहुत. मेनू मेनू लगता है कि यूट्यूब ने मेनू डिस्कवर कीता सी. मैं नहीं, हम नोबडी टू डिस्कवर यूट्यूब. हां जी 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 काफी पुरानी वीडियो कह सकते हैं. हां जी 2008 दी सीगी जी ओ. तो हां जी मैं लकीली आई वाज द फर्स्ट आर्टिस्ट जेड़ा मतलब उदों तां मैं ए भी नहीं सी सोचा कि मैं आर्टिस्ट बनना या इस लाइन दे विच आना था. बट हां जी लकीली मैनू घरे बैठे बिठाए नूं उदों फेम मिलिया. ਤੇ ਜਿਹੜਾ ਕਿ ਬਾਅਦ ਵਿੱਚ ਮੈਨੂੰ 2 ਸਾਲ ਬਹੁਤ ਸਟਰਗਲ ਕਰਨੀ ਪਈ ਉਸ ਫੇਮ ਨੂੰ ਦੁਬਾਰਾ ਵਾਪਸ ਕਰਨ ਲਈ ਜਾਂ ਕੰਟੀਨਿਊ ਕਰਨ ਲਈ. ਕਿਉਂਕਿ ਸਿਆਣੇ ਕਹਿੰਦੇ ਕਿ ਤੁਹਾਨੂੰ ਹਰ ਕੰਮ ਦੇ ਵਿੱਚ ਮਿਹਨਤ ਕਰਨੀ ਪੈਂਦੀ ਹੈ ਹਨਾ ਜੀ. ਤਾਂ ਮੈਂ ਕਿਉਂਕਿ ਇਸ ਲਾਈਨ ਦੇ ਵਿੱਚ ਆਉਣਾ ਨਹੀਂ ਸੀ ਚਾਹੁੰਦਾ ਤਾਂ ਮੈਂ ਪਹਿਲਾਂ ਮਿਹਨਤ ਨਹੀਂ ਕੀਤੀ ਹਨਾ. ਮੈਨੂੰ ਇੱਕਦਮ ਲਾਈਕ ਰਾਤੋ ਰਾਤ ਮੈਂ ਵਾਇਰਲ ਹੋ ਗਿਆ ਹਨਾ ਯੂਟਿਊਬ ਤੋਂ. ਤੇ ਔਰਕੁਟ ਹੁੰਦੀ ਸੀਗੀ ਉਦੋਂ, ਫੇਸਬੁੱਕ ਵੀ ਈਵਨ ਹੈ ਨਹੀਂ ਸੀ ਹਨਾ. ਪਰ ਮੈਨੂੰ ਬਾਅਦ ਵਿੱਚ ਕੋਪ ਅਪ ਕਰਨ ਲਈ ਉੱਥੇ ਤੱਕ ਆਪਣਾ ਸਟੈਂਡਰਡ ਮੇਨਟੇਨ ਕਰਨ ਲਈ ਆਪਣੇ ਆਪ ਨੂੰ ਨਿਖਾਰਨ ਲਈ ਬਹੁਤ ਮਿਹਨਤ ਕਰਨੀ ਪਈ. ਫਿਰ ਉਹ 2 ਸਾਲ 2-2.5 ਸਾਲ ਕਾਫੀ ਔਖੇ ਸੀਗੇ. ਫਿਰ ਉਸ ਤੋਂ ਬਾਅਦ ਮੇਰਾ ਗਾਣਾ ਕਾਫੀ ਲਾ ਲਓ ਕਿ ਸੁਪਰ ਹਿੱਟ ਹੋਇਆ ਸੀਗਾ ਤੇ ਇੱਥੋਂ ਸੋਹਣੀ ਹੋਰ ਲੱਭ ਗਈ ਹਨਾ. ਪੈਬ ਨੇ ਉਹਦਾ ਮਿਊਜ਼ਿਕ ਤੇ ਵੀਡੀਓ ਕੀਤਾ ਸੀਗਾ, ਉਸੇ ਰਲ ਕੇ ਜਿੱਥੇ ਸਾਰਿਆਂ ਨੇ ਬਣਾਇਆ ਸੀਗਾ ਆਸਟ੍ਰੇਲੀਆ. ਹਾਂਜੀ ਤੇ ਫਿਰ ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਫਿਰ ਠੀਕ ਹੈ ਜੀ. ਬਟ ਮੇਰਾ ਮੇਰਾ ਕੈਰੀਅਰ ਨਾ ਕਦੇ ਵੀ ਇੱਦਾਂ ਨਹੀਂ ਹੋਇਆ ਹੈਗਾ ਕਿ ਮੈਂ ਅਪ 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 ਗਿਆ. ਮੈਂ ਜੇ 2-3 ਗਾਣੇ ਹਿੱਟ ਦਿੱਤੇ ਫਿਰ ਕਿਤੇ ਸਟੇਬਲ ਜਾ ਜਾਂਦਾ, ਫਿਰ ਇੱਕ ਤੋਂ ਥੱਲੇ ਆ ਜਾਂਦਾ ਫਿਰ ਉੱਪਰ. ਤੋ ਮਤਲਬ ਆਈ ਐਮ ਇੰਜੋਇੰਗ ਦ ਰਾਈਡ. ਯਾ ਬਬਲ, ਕਿੰਨਾ ਜ਼ਰੂਰੀ ਹੈ ਕਿ ਲਾਈਕ ਯੂ ਨੋ ਅਪ ਰਹਿਣਾ ਜਾਂ ਫਿਰ ਕਿੰਨਾ, ਕਿਉਂਕਿ ਸ਼ੋਜ਼ ਮਿਲਨੇ ਜ਼ਰੂਰੀ ਨੇ. ਆਫ ਕੋਰਸ ਕਲਾਕਾਰ ਦਾ ਉੱਥੋਂ ਹੀ ਪਤਾ ਲੱਗ ਜਾਂਦਾ ਹੈ ਕਿ ਜੇ ਉਹਨਾਂ ਨੂੰ ਸ਼ੋਜ਼ ਮਿਲ ਰਹੇ ਆ ਜਾਂ ਨਹੀਂ. ਵਿਊਜ਼ ਕਿੰਨਾ ਟਾਈਮ ਆਪਾਂ ਕਾਊਂਟ ਕਰ ਸਕਦੇ ਹਾਂ. ਸੋ ਅਪ ਰਹਿਣਾ ਕਿੰਨਾ ਜ਼ਰੂਰੀ ਹੈ ਤੇ ਅਪ ਰਹਿਣ ਦੇ ਨਾਲ ਹੀ ਸ਼ੋਜ਼ ਮਿਲਦੇ ਆ ਜਾਂ ਫਿਰ ਵੈਸੇ ਵੀ ਮਿਲ ਜਾਂਦੇ ਨੇ? ਨਹੀਂ, ਪਹਿਲਾਂ ਤਾਂ ਉਹੀ ਚੀਜ਼ ਆ ਜਾਂਦੀ ਹੈ ਕਿ ਅਪ ਦੀ ਤੁਹਾਡੇ ਦਿਮਾਗ ਦੇ ਵਿੱਚ ਡੈਫੀਨੇਸ਼ਨ ਕੀ ਹੈ, ਮਤਲਬ ਆਰਟਿਸਟ ਦੇ ਦਿਮਾਗ ਦੇ ਵਿੱਚ ਹਨਾ. ਜੇ ਤਾਂ ਤੁਹਾਨੂੰ ਲੱਗਦਾ ਕਿ ਤੁਸੀਂ ਬਹੁਤ, ਜਿੱਦਾਂ ਪਿਛਲੇ ਹੁਣ ਕੁਛ ਸਾਲਾਂ ਤੋਂ ਮੈਨੂੰ ਹੁੰਦਾ ਕਿ ਮੈਂ ਆਪਣੇ ਪਸੰਦ ਦਾ ਮਿਊਜ਼ਿਕ ਬਣਾਵਾਂ ਤੇ ਉਹ ਮੇਰੇ ਜਿਹੜੀ ਆਡੀਅੰਸ ਉਹਨਾਂ ਨਾਲ ਜੇ ਕਨੈਕਟ ਕਰ ਜਾਏ, ਆਮ ਹੈਪੀ. ਠੀਕ ਹੈ ਨਾ ਜੀ. ਹੁਣ ਜੇ ਤੁਸੀਂ ਉਸ ਚੀਜ਼ ਦੇ ਵਿੱਚ ਮੈਂ ਕਹਾਂ ਕਿ ਯਾਰ ਮੇਰੇ ਤਾਂ ਕਦੇ 100 ਮਿਲੀਅਨ ਵਿਊ ਹੀ ਨਹੀਂ ਹੋਏ ਹਨਾ, ਮੇਰੇ ਤਾਂ ਕਦੇ, ਮੈਂ ਉਹ ਉਸ ਚੀਜ਼ ਨੂੰ ਮੈਂ ਆਪਣਾ ਬੈਂਚਮਾਰਕ ਜਾਂ ਅਪ ਰਹਿਣਾ ਨਹੀਂ ਮੰਨਦਾ ਹੈਗਾ. ਹਾਂ, ਬਟ ਇਹ ਹੈ ਕਿ ਕਲਾਕਾਰਾਂ ਨੂੰ ਬਹੁਤ ਅਟੈਂਸ਼ਨ ਦੀ, ਤਾਰੀਫ ਦੀ ਬਹੁਤ ਆਦਤ ਹੁੰਦੀ ਹੈ, ਜ਼ਰੂਰਤ ਵੀ ਹੁੰਦੀ ਹੈ ਹਨਾ. ਤਾਂ ਜਦੋਂ ਮਿਲਦੀ ਹੈ ਫਿਰ ਵਧੀਆ ਲੱਗਦਾ ਕਿ ਜੇ ਤੁਹਾਡੇ ਗਾਣੇ ਸਾਰਿਆਂ ਨੂੰ ਕੰਟੀਨਿਊਸਲੀ ਪਸੰਦ ਆ ਰਿਹਾ, ਤੁਹਾਡਾ ਕੰਮ ਪਸੰਦ ਆ ਰਿਹਾ, ਤਾਂ ਉਹ ਆਬਵੀਅਸਲੀ ਬਹੁਤ ਹੈਲਪ ਕਰਦਾ, ਤੁਸੀਂ ਹੈਪੀ ਰਹਿੰਦੇ ਹੋ. ਜੇ ਤੁਹਾਨੂੰ ਕੰਮ ਮਿਲ ਰਿਹਾ, ਸ਼ੋਜ਼ ਮਿਲ ਰਿਹਾ, ਤੁਹਾਡਾ ਬੈਂਕ ਬੈਲੈਂਸ ਹੈਪੀ ਆ, ਫਿਰ ਤੁਸੀਂ ਆਪੇ ਹੈਪੀ ਰਹਿੰਦੇ ਹੋ ਨਾ, ਤਾਂ ਫਿਰ ਤੁਹਾਡੀ ਕ੍ਰੀਏਟੀਵਿਟੀ ਵੀ ਵੱਧਦੀ ਆ. ਸੋ ਜ਼ਰੂਰੀ ਤਾਂ ਹੁੰਦਾ. ਹਾਂਜੀ, ਪਰ ਮੈਨੂੰ ਲੱਗਦਾ ਕਿ ਇੱਕ ਕਈ ਵਾਰੀ ਆਪਾਂ ਆਰਟਿਸਟ ਹੁੰਦੇ ਆ ਜਿਹੜੇ ਸਾਰੇ, ਜੇ ਕੋਈ ਸੁਣ ਰਿਹਾ ਆਰਟਿਸਟ ਭੈਣ ਭਰਾ, ਤਾਂ ਇੱਕ ਆਪਾਂ ਆਪਣਾ ਬਬਲ ਕ੍ਰੀਏਟ ਕਰ ਲੈਂਦੇ. ਆਪਾਂ ਫਿਰ ਆਪਣੇ ਆਪ ਨੂੰ ਨਿਗਲੈਕਟ ਕਰਨ ਲੱਗ ਜਾਂਦੇ ਕਾਫੀ ਚੀਜ਼ਾਂ ਦੇ ਵਿੱਚ, ਕਿ ਆਪਣੇ ਜੇ 2 ਗਾਣੇ ਨਹੀਂ ਚੱਲੇ ਤਾਂ ਤੁਹਾਡਾ ਕੌਨਫੀਡੈਂਸ ਦੀਆਂ ਧੱਜੀਆਂ ਉੱਡ ਜਾਂਦੀਆਂ ਸਮ ਟਾਈਮਸ. ਤਾਂ ਤੁਹਾਨੂੰ ਵਾਪਸ ਆਪਣੇ ਆਪ ਨੂੰ ਸਮੇਟ ਕੇ ਇਕੱਠਾ ਕਰਨਾ, ਉਹ ਥੋੜਾ ਔਖਾ ਹੋ ਜਾਂਦਾ. ਯਾ ਡੈਫੀਨਿਟਲੀ, ਆਈ ਥਿੰਕ ਇੱਕ ਚੀਜ਼ ਹੈ ਕਿ ਵਿਊਜ਼ ਭਾਵੇਂ ਘੱਟ ਮਿਲਣ ਜਾਂ ਜ਼ਿਆਦਾ ਮਿਲਣ, ਯੂ ਹੈਵ ਟੂ ਕੀਪ ਗੋਇੰਗ. ਕੁਝ ਨਾ ਕੁਝ ਯੂ ਹੈਵ ਟੂ ਕੀਪ, ਕੁਝ ਕੋਈ ਨਾ ਕੋਈ ਚੀਜ਼ ਜ਼ਰੂਰ ਪੌਪ ਅਪ ਕਰਦੀ ਹੈ, ਐਂਡ ਦਿਸ ਇਜ਼ ਵੈਰੀ ਵੈਰੀ ਸਿਗਨੀਫੀਕੈਂਟ. ਇਨ ਟਰਮਸ ਆਫ ਦ ਲੋਕਡਾਊਨ, ਲੋਕਡਾਊਨ ਚੱਲਦਾ ਰਿਹਾ ਹੈ ਹੁਣ 4-5 ਮਹੀਨੇ ਹੋ ਗਏ ਘਰੇ ਬੈਠੇ ਹਾਂ, ਤੁਹਾਡਾ ਸਮਾਂ ਕਿਵੇਂ ਲੱਗਿਆ ਲੋਕਡਾਊਨ ਦੇ ਵਿੱਚ, ਤੁਸੀਂ ਕੀ ਕੀਤਾ ਹੈ ਲੋਕਡਾਊਨ ਦੇ ਵਿੱਚ? ਮੈਂ ਜਿੰਨੀਆਂ ਵੀ ਹੁਣ ਲੋਕਡਾਊਨ ਤੋਂ ਬਾਅਦ ਇੰਟਰਵਿਊਜ਼ ਕੀਤੀਆਂ ਨਹੀਂ, ਸਾਰਿਆਂ ਦਾ ਇਹ ਮਤਲਬ ਹੁੰਦਾ ਹੈ ਕੁਐਸਚਨ ਹਨਾ. ਤਾਂ ਲੱਕੀਲੀ ਮੈਂ ਸਾਰਿਆਂ ਨੂੰ ਦੱਸਦਾ ਕਿ ਮੈਂ ਤੇ ਜੱਸੀ ਅਸੀਂ ਸੇਮ ਬਿਲਡਿੰਗ ਦੇ ਵਿੱਚ ਰਹਿੰਦੇ ਹਾਂ, ਸਾਡੇ ਫਲੈਟ ਵੀ ਮਤਲਬ 1 ਫਲੋਰ ਦਾ ਹੀ ਫਰਕ ਹੈ ਨਾ. ਤਾਂ ਅਸੀਂ 4-5 ਦੋਸਤ ਸੀਗੇ ਜਿਹੜੇ ਇਕੱਠੇ ਕੁਦਰਤੀ ਲੋਕਡਾਊਨ ਹੋਏ, ਤੇ ਸਾਡੇ ਨਾਲ ਸਾਡੇ ਕੁੱਕ ਸੀਗੇ 2, ਐਕਸਕਿਊਜ਼ ਮੀ. ਤਾਂ ਸਾਨੂੰ ਇਹਨੀ ਐਸਾ ਕੋਈ ਪ੍ਰੋਬਲਮ ਨਹੀਂ ਆਈ. ਸੋ ਅਸੀਂ ਆਪਣਾ ਖਾਣਾ ਪੀਣਾ ਇੰਜੋਏ ਕੀਤਾ, ਖੇਡਦੇ ਖੁੱਡਦੇ ਰਹਿੰਦੇ ਸੀਗੇ, ਤੇ ਐਕਸਰਸਾਈਜ਼ ਕਰਦੇ ਸੀਗੇ. ਬਾਲਕਨੀ ਦੇ ਵਿੱਚ ਜਿਮ ਦਾ ਸੈਟਅਪ ਲਾਇਆ ਹੋਇਆ ਸੀਗਾ ਹਨਾ. ਤਾਸ਼ ਬਹੁਤ ਖੇਡੀ ਅਸੀਂ, ਭਾਬੀ ਦਿਓਰ ਜਿਹੜੀ ਇੱਕ ਖੇਡ, ਮੈਨੂੰ ਉਹੀ ਖੇਡਣੀ ਆਉਂਦੀ ਹੈ ਹਨਾ, ਸੀਪ ਨਹੀਂ ਆਉਂਦੀ ਹੈਗੀ, ਤੇ ਉਹ ਬਹੁਤ ਖੇਡੀ. ਮੈਨੂੰ ਰੀਡਿੰਗ ਦੀ ਹੈਗੀ ਹੈ ਹੈਬਿਟ ਜੀ, ਸਮ ਟਾਈਮ ਹਨਾ ਮੈਂ ਪੜ੍ਹ ਲੈਂਦਾ ਜਦੋਂ ਮੈਂ ਕਰੇਵ ਹੋਵੇ, ਮੈਨੂੰ ਕਰੇਵਿੰਗ ਹੋਵੇ ਕੁਛ ਚੰਗਾ ਪੜ੍ਹਨ ਦੀ, ਤਾਂ ਰੀਡਿੰਗ ਕੀਤੀ, ਗਾਣੇ ਲਿਖੇ 3-4. ਇੱਕ ਰੋਮਾਂਟਿਕ ਗਾਣਾ ਲਿਖਿਆ ਬਹੁਤ ਮੈਨੂੰ ਪਰਸਨਲ ਮੇਰਾ ਫੇਵਰੇਟ, ਉਹ ਵੀ ਜਲਦੀ ਮੈਂ ਆਪਣੇ ਯੂਟਿਊਬ ਚੈਨਲ ਤੇ ਕਰੂੰਗਾ, ਉਸ ਕੁੜੀ ਨੂੰ ਉਹਦਾ ਨਾਮ ਆ ਗਾਣੇ. That's very very nice. Bubble, ਇਸ time ਦੇ ਵਿੱਚ ਬਹੁਤ time ਮਿਲਿਆ ਹੋਣਾ ਤੁਹਾਨੂੰ, obviously ਘਰੇ ਬੈਠਿਆਂ, ਵੈਸੇ ਤਾਂ ਭੱਜ ਦੌੜ ਲੱਗੀ ਰਹਿੰਦੀ ਹੈ, ਇੰਨਾ time ਮਿਲਦਾ ਹੀ ਨਹੀਂ ਖੁਦ ਨੂੰ time ਦੇਣ ਲਈ. ਇਸ time ਦੇ ਵਿੱਚ ਪਿੱਛੇ ਮੁੜ ਕੇ ਵੇਖਿਆ ਹੈ ਕੀ ਕੁਝ ਹੋ ਗਿਆ ਆ, ਕੀ ਕੁਝ achieve ਕਰ ਲਿਆ ਆ, ਕਿੱਥੇ ਪਹੁੰਚ ਗਏ ਆ ਤੇ ਕਿੱਥੇ ਹਜੇ ਜਾਣਾ ਚਾਹੁੰਦੇ ਆ? ਹਾਂਜੀ ਬਿਲਕੁਲ, ਮਤਲਬ ਆਪਣੀ ਸਾਰਿਆਂ ਦੀ ਲਾਈਫ ਇੰਨੀ ਜ਼ਿਆਦਾ ਫਾਸਟ ਚੱਲ ਰਹੀ ਹੈ ਕਿ ਆਪਾਂ ਨੂੰ ਸਹੀ ਗੱਲ ਹੈ ਕਿ ਆਪਣਾ ਕਈ ਵਾਰੀ ਸੋਚਣ ਦਾ, ਬੈਠਣ ਦਾ ਟਾਈਮ ਨਹੀਂ ਮਿਲਦਾ ਹੈਗਾ, ਵੀ ਆਪਣੇ ਆਪ ਦਾ ਮੁਲਾਂਕਣ ਕਰਨ ਦਾ, ਵੈਲਿਊਏਸ਼ਨ ਕਰਨ ਦਾ ਆਪਣੇ ਕੰਮ. ਸੋਰੀ ਮੈਂ ਥੋੜੀ ਪੰਜਾਬੀ ਵਿੱਚ ਉਹ ਬੋਲ ਦਿੰਦਾ, ਜੇ ਤੁਹਾਨੂੰ ਕੁਛ ਨਾ ਪਤਾ ਲੱਗੇ ਤੁਹਾਨੂੰ ਦੱਸ ਦਿਓ ਨਾ. ਵੈਸੇ ਮੈਨੂੰ ਪਤਾ ਤੁਹਾਡੀ ਪੰਜਾਬੀ, ਹਾਂ ਤੁਹਾਡੀ ਪੰਜਾਬੀ ਤੇ ਕਮਾਂਡ ਅੱਛੀ ਆਏ ਨੇ ਹੋਏ ਆ. ਤੇ
ਉਹ ਫਿਰ ਸਾਰਿਆਂ ਨੂੰ ਇੱਕ ਤਰ੍ਹਾਂ ਦੀ ਹਾਂਜੀ ਬ੍ਰੇਕ ਮਿਲੀ ਤੇ ਉਹਦੇ ਵਿੱਚ ਸੋਚਿਆ ਗਿਆ ਕਿੱਥੋਂ ਸ਼ੁਰੂ ਹੋਈ ਸੀ। ਮੈਂ ਉਦੋਂ ਕਿੰਨਾ ਕੁ ਸੋਚਦਾ ਹੁੰਦਾ ਸੀ ਵੀ ਯਾਰ ਚੱਲ ਇੰਨੇ ਕੁ ਗਾਣੇ ਚੱਲ ਜਾਣ, ਇੰਨੇ ਕੁ ਪੈਸੇ ਬਣ ਜਾਣ, ਹਨਾ। ਮਤਲਬ ਜੋ ਜੋ ਸੋਚਿਆ ਸੀ ਉਸ ਤੋਂ ਬਹੁਤ ਜ਼ਿਆਦਾ ਪਰਮਾਤਮਾ ਨੇ ਤੇ ਲੋਕਾਂ ਨੇ ਦਿੱਤਾ, ਹਨਾ। ਤੇ ਹੁਣ ਥੋੜਾ ਜਿਹਾ ਹਾਂਜੀ ਥੋੜਾ ਇਹ ਵੀ ਸੋਚਿਆ ਕਿ ਅੱਗੇ ਕਿੱਦਾਂ ਦਾ ਕੰਮ ਕਰਨਾ ਜਾਂ ਕਿੱਦਾਂ ਦਾ ਕਰਨਾ ਚਾਹੀਦਾ, ਕਿਹੜੀ ਚੀਜ਼ਾਂ ਦੀ ਫਿਕਰ ਕਰਨੀ ਹੈ, ਕਿਹੜੀਆਂ ਚੀਜ਼ਾਂ ਦੀ ਨਹੀਂ ਕਰਨੀ ਹੈਗੀ। ਕਿਉਂਕਿ ਜਿਹੜਾ ਲੋਕਡਾਊਨ ਆ, ਜਿਹੜਾ COVID-19 ਨੇ ਸਾਰਿਆਂ ਨੂੰ ਇੱਕ ਜਿਹੜਾ ਸ਼ੌਕ ਦਿੱਤਾ ਇੱਕਦਮ, ਮੈਨੂੰ ਲੱਗਦਾ ਕਿ ਉਹਦੇ ਨਾਲ ਆਪਾਂ ਨੂੰ ਥੋੜਾ ਸਮਝਣਾ ਚਾਹੀਦਾ ਕਿ ਆਪਾਂ ਨੂੰ ਐਡੀ ਵੀ ਕੋਈ ਗੱਲ ਦੀ ਜਿੰਨਾ ਆਪਾਂ ਭੱਜੇ ਫਿਰਦੇ ਹਾਂ, ਕੁਛ ਨਹੀਂ ਪਤਾ ਹੈਗਾ। ਜੇ ਕੁਛ ਚੰਗਾ ਮਾੜਾ ਹੋ ਗਿਆ ਤਾਂ ਫਿਰ ਕੀ ਫਾਇਦਾ, ਹੈ ਨਾ। ਤਾਂ ਥੋੜਾ ਜਿਹਾ ਸੈਟਲ ਰਹੋ ਲਾਈਫ 'ਚ, ਆਪਣੀ ਨੇਚਰ ਦੇ ਨੇੜੇ ਰਹਿਣਾ ਮੈਨੂੰ ਵਧੀਆ ਲੱਗਦਾ, ਹੈ ਨਾ। ਮੈਂ ਹੁਣ ਥੋੜੇ ਪਲਾਂਟਸ ਵਗੈਰਾ ਲਿਆ ਕੇ ਲਾਏ ਆਪਣੀ ਬਾਲਕਨੀ ਦੇ ਵਿੱਚ। ਥੋੜਾ ਜਿਹਾ ਮਤਲਬ ਕੋਸ਼ਿਸ਼ ਕਰਦਾ ਕਿ ਥੋੜਾ ਸਲੋ ਹੋ ਜਾਈਏ ਲਾਈਫ 'ਚ, ਥੋੜਾ ਆਪਣੀ ਪੇਸ ਨੂੰ ਇੰਜੋਏ ਕਰੀਏ। ਚੈਕ ਜਿਹਨੂੰ ਜੀ ਕਹਿੰਦੇ ਆ, ਜੀ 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 ਯਾ ਬਬਲ, ਜਦੋਂ ਤੁਸੀਂ ਪਹਿਲਾਂ ਸਟਾਰਟ ਕੀਤਾ ਸੀ ਤੇ ਹੁਣ ਤੁਸੀਂ ਜਿੱਥੇ ਹੋ, ਹਾਂਜੀ ਜਿੰਨੀ ਤਰੱਕੀ ਤੁਸੀਂ ਕਾਬਿਲ ਲਈ ਨੂੰ ਤੁਸੀਂ ਅਚੀਵ ਕਰ ਜੀ ਲਈ ਹੈ, ਜੀ ਉਸ ਟਾਈਮ ਤੋਂ ਲੈ ਕੇ ਉਸ ਬਬਲ ਤੋਂ ਲੈ ਕੇ ਇਸ ਬਬਲ ਤੱਕ ਕਿੰਨੀਆਂ ਚੀਜ਼ਾਂ ਬਦਲ ਗਈਆਂ ਤੁਹਾਡੇ ਆਪਸ ਦੇ ਵਿੱਚ, ਇਨ ਯੂਰ ਪਰਸਨੈਲਿਟੀ ਕਿੰਨਾ ਕੁਝ ਬਦਲਾਵ ਆਇਆ ਹੈ? ਨਹੀਂ, ਬਹੁਤ ਜ਼ਿਆਦਾ ਗਰੋਥ ਹੋਈ ਹੈ ਜੀ। ਕਿਉਂਕਿ ਮੈਂ ਆਲਵੇਜ਼ ਕਹਿਣਾ ਹੁੰਦਾ ਕਿ ਮੈਂ ਸਮਰਾਲੇ ਤੋਂ ਆ ਨਾ, ਮੇਰਾ ਹੋਮ ਟਾਊਨ ਆ ਜਿਹੜਾ, ਕੋਈ ਬਹੁਤ ਵੱਡਾ ਸ਼ਹਿਰ ਨਹੀਂ ਹੈਗਾ, ਹੈ ਨਾ। ਅਸੀਂ ਆਲਮੋਸਟ ਪਿੰਡਾਂ ਵਾਲੇ ਹੀ ਮੁੰਡੇ ਹਾਂ ਸਾਰੇ, ਹੈ ਨਾ। ਤੇ ਬੈਕਗ੍ਰਾਉਂਡ ਵੀ ਸਾਰੇ ਘਰਦਿਆਂ ਦਾ ਪਿੰਡਾਂ ਦਾ ਹੀ ਆ ਰਹੇ। ਤੇ ਉਦੋਂ ਐਕਸਪੋਜ਼ਰ ਨਹੀਂ ਸੀਗਾ ਜ਼ਿੰਦਗੀ ਦੇ ਵਿੱਚ, ਬੜੀਆਂ ਚੀਜ਼ਾਂ ਜਿਹੜੀਆਂ ਆਸਟ੍ਰੇਲੀਆ ਜਾ ਕੇ ਸਿੱਖੀਆਂ, ਸਟਰਗਲ ਕੀਤੀ, ਹੈ ਨਾ। ਤਾਂ ਜਿਹੜੇ ਮੈਂ ਆਲਵੇਜ਼ ਕਹਿਣਾ ਹੁੰਦਾ ਕਿ ਜਿਹੜੇ ਫੇਲੀਅਰ ਆ ਤੁਹਾਡਾ ਕਰੈਕਟਰ ਜਿਹੜਾ ਡਿਫਾਈਨ ਕਰਦੇ, ਹੈ ਨਾ। ਕਿਉਂਕਿ ਜੇ ਆਪਾਂ ਨੂੰ ਸਕਸੈਸ ਸਕਸੈਸ ਹੀ ਮਿਲਦੀ ਜਾਂਦੀ ਤਾਂ ਬੰਦੇ ਦਾ ਬਹੁਤ ਛੇਤੀ ਦਿਮਾਗ ਹੈ ਜਿਹੜਾ ਖਰਾਬ ਹੋ ਜਾਂਦਾ। ਤੇ ਜਦੋਂ ਮੈਂ 22-23 ਸਾਲ ਦਾ ਸੀਗਾ, ਜਦੋਂ ਮੈਂ ਵਾਇਰਲ ਹੋ ਗਿਆ ਸੀਗਾ ਮਤਲਬ ਮੇਰੇ ਗਾਣੇ ਯੂਟਿਊਬ ਤੋਂ, ਤੇ ਉਹ ਬੜੀ ਰਾਈਟ ਏਜ ਸੀਗੀ ਦਿਮਾਗ ਖਰਾਬ ਹੋਣ ਲਈ। ਪਰ ਮੈਨੂੰ ਲੱਗਦਾ ਹੈ ਕਿ ਉਹ ਨੇਚਰ ਨੇ ਬੈਲੈਂਸ ਕੀਤਾ ਕਿ ਉਹ ਇੱਕਦਮ ਫਿਰ ਮੈਨੂੰ ਥੋੜਾ ਝਟਕਾ ਲੱਗਿਆ ਕਿ ਮੈਨੂੰ ਸਾਲ ਤੋਂ ਸਾਲ ਸਟਰਗਲ ਕਰਨੀ ਪਈ। ਤਾਂ ਹਾਂਜੀ ਉਹੀ ਹੈ ਕਿ ਵੀ ਹੌਲੀ ਹੌਲੀ ਵਧਦੇ ਵਧਦੇ ਮੈਨੂੰ ਲੱਗਦਾ ਹੈ ਕਿ ਕਾਫੀ ਗਰੋਥ ਹੋਈ ਹੈ ਮੇਰੀ ਐਜ਼ ਅ ਹਿਊਮਨ ਬੀਇੰਗ। ਮੇਰੀ ਕੋਸ਼ਿਸ਼ ਵੀ ਹੁੰਦੀ ਹੈ ਕਿ ਐਜ਼ ਐਨ ਆਰਟਿਸਟ ਤੇ ਐਜ਼ ਅ ਹਿਊਮਨ ਕਿ ਮੈਂ ਆਪਣੇ ਆਪ ਨੂੰ ਥੋੜਾ ਸੁਧਾਰ ਦਰਮਾ। ਪਰਫੈਕਟ ਤਾਂ ਖੈਰ ਆਪਾਂ ਨਹੀਂ ਹੋ ਸਕਦੇ ਹੈਗੇ, ਸਾਰਿਆਂ ਦੇ ਵਿੱਚ ਬਹੁਤ ਕਮੀਆਂ ਹੁੰਦੀਆਂ, ਬਟ ਸਟਿਲ ਕੋਸ਼ਿਸ਼ ਹੁੰਦੀ ਹੈ ਕਿ ਥੋੜਾ ਸਿੱਖੀ ਜਾਈਏ ਆਪਣੀਆਂ ਗਲਤੀਆਂ ਤੋਂ। ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ ਕਿ ਜਦੋਂ ਪਹਿਲਾਂ ਜਦੋਂ ਤੁਸੀਂ ਸਟਾਰਟ ਕੀਤਾ ਹੈ, ਯੂ ਹਾਂਜੀ ਜੱਸੀ ਪ੍ਰਭ, ਰਣਜੀਤ ਵਾਸ, ਰਣਜੀਤ ਬਾਵਾ ਜੀ ਵੀ ਸੇਮ ਹੀ ਕੈਟੇਗਰੀ ਦੇ ਵਿੱਚ ਸੀ, ਹਾਂਜੀ ਜਦ ਤੁਸੀਂ ਸਭ ਨੇ ਸਟਾਰਟ ਕੀਤਾ ਹੈ ਉਦੋਂ ਆਫ ਕੋਰਸ ਡਿਜੀਟਲ ਮਾਰਕੀਟਿੰਗ ਜਿਹੜੀ ਹੁੰਦੀ ਸੀਗੀ ਇਟ ਵਾਸ ਇਨ ਅ ਹਾਂਜੀ ਬਿਗ ਥਿੰਗ, ਉਦੋਂ ਜੀ ਐਡਸ ਨਹੀਂ ਲੱਗਦੀਆਂ ਸੀਗੀਆਂ ਜੀ ਗੀਤਾਂ ਤੇ ਜਾਂ ਫਿਰ ਪ੍ਰੋਮੋਸ਼ਨ ਇੰਨੀ ਵਾਈਡ ਬੇਸ ਤੇ ਨਹੀਂ ਹੁੰਦੀ ਸੀਗੀ, ਜੀ ਹੁਣ ਬਹੁਤ ਬਦਲ ਗਿਆ ਹੈ। ਸੋ ਤੁਹਾਡੇ ਹਿਸਾਬ ਦੇ ਨਾਲ ਕਿੱਦਾਂ ਇੰਡਸਟਰੀ ਦੇ ਵਿੱਚ ਗਰੋਥ ਹੋ ਰਹੀ ਹੈ ਜਾਂ ਫਿਰ ਕੀ ਹੋ ਰਿਹਾ ਹੈ ਇੰਡਸਟਰੀ ਦੇ ਵਿੱਚ? ਉਹੀ ਚੀਜ਼ ਆ ਜਾਂਦੀ ਜੀ ਵੀ ਸਮਝਣਾ ਔਖਾ ਹੋਇਆ ਪਿਆ, ਕੁਝ ਸਮਝ ਨਹੀਂ ਆ ਰਿਹਾ ਹੈਗਾ। ਕਿਉਂਕਿ ਮੈਨੂੰ ਲੱਗਦਾ ਕਿ ਤਿੰਨ ਪਾਰਟੀਜ਼ ਬਣ ਚੁੱਕੀਆਂ ਨਾ। ਇੱਕ ਆਰਟਿਸਟ ਜਿਹੜਾ ਵਿਚਾਰਾ ਆਪਣੀ ਮਿਹਨਤ ਕਰਕੇ ਕੰਟੈਂਟ ਬਣਾਉਂਦਾ, ਲਿਰਿਸਿਸਟ, 뮤직 ਡਾਇਰੈਕਟਰ, ਵੀਡੀਓ ਡਾਇਰੈਕਟਰ, ਉਹਨਾਂ ਨੂੰ ਆਪਾਂ ਉਸ ਕੈਟੇਗਰੀ 'ਚ ਰੱਖ ਲੈਣਾ, ਸੌਰੀ। ਫਿਰ ਇੱਕ ਪ੍ਰੋਡਿਊਸਰ ਹੋ ਗਿਆ ਜਿਹਨੇ ਤੁਹਾਡੇ ਤੇ ਪੈਸੇ ਇਨਵੈਸਟ ਕੀਤੇ ਆ, ਤੁਹਾਡਾ ਕੰਪਨੀ ਵਾਲਾ ਜਿਹਨੂੰ ਆਪਣਾ ਪ੍ਰੋਫਿਟ ਵੀ ਚਾਹੀਦਾ, ਹੈ ਨਾ। ਫਿਰ ਤੀਸਰੀ ਹੁਣ ਨਵੀਂ ਜਿਹੜੀ ਤੇ ਐਡ ਹੋ ਗਈ, ਉਹ ਡਿਜੀਟਲ ਜਿਹੜੇ ਮੁੰਡੇ ਐਡ ਕਰਦੇ ਆ ਸਾਰੇ ਜਣੇ, ਹੈ ਨਾ। ਉਹ ਹੁਣ ਉਹ ਪੂਰਾ ਤੁਹਾਡੇ ਆਲੇ ਦੁਆਲੇ ਬਣਾ ਕੇ ਰੱਖਦੇ ਕਿ ਭਾਜੀ ਜੇ ਪਹਿਲੇ ਦਿਨ ਇੰਨੇ ਲਾਈਕ ਨਾ ਹੋਏ ਤੇ ਪਹਿਲੇ ਘੰਟੇ ਵਿੱਚ ਇੰਨੇ ਵਿਊ ਨਾ ਹੋਏ ਤਾਂ ਮਤਲਬ ਤਾਂ ਫਲਾਣੇ ਦਾ ਤਾਂ ਫਿਰ ਗਾਣਾ ਹੀ ਨਹੀਂ ਉੱਠਿਆ ਜੀ, ਉਹਦੇ ਤਾਂ ਕੋਈ ਵਿਊ ਹੀ ਨਹੀਂ ਆਏ, ਕਮੈਂਟ ਹੀ ਨਹੀਂ, ਜਾਂ ਫਲਾਣੇ ਦੇ ਇੰਨੇ ਕਮੈਂਟ ਆ ਗਏ, ਇੰਨੇ ਲਾਈਕ ਹੋ ਗਏ, ਇੰਨੇ ਵਿਊ ਹੋ ਗਏ। ਮਤਲਬ ਉਹੀ ਚੀਜ਼ਾਂ ਨਾਲ ਸਾਰਾ ਮਾਪਿਆ ਜਾਣ ਲੱਗ ਪਿਆ, ਉਹ ਮੈਨੂੰ ਲੱਗਦਾ ਕਿ ਥੋੜਾ ਜਿਹਾ ਗਲਤ ਆ। ਬਾਕੀ ਇਹ ਤਾਂ ਹਰ ਇੱਕ ਬੰਦੇ ਨੂੰ ਰਾਈਟ ਹੈ ਕਿ ਜਦੋਂ ਆਪਾਂ ਈਵਨ ਚਾਹੇ ਕੋਈ ਕੋਈ ਫੈਕਟਰੀ ਵੀ ਆਪਣਾ ਕੋਈ ਪ੍ਰੋਡਕਟ ਬਣਾਉਂਦੀ ਹੈ ਤਾਂ ਉਹਦੀ ਐਡਵਰਟਾਈਜ਼ਮੈਂਟ ਤਾਂ ਕਰਦੀ ਹੈ ਨਾ ਲੋਕਾਂ ਤੱਕ ਕਿ ਅਸੀਂ ਆਹ ਚੀਜ਼ ਬਣਾਈ ਆ, ਦੇਖੋ ਤੁਹਾਨੂੰ ਵਧੀਆ ਲੱਗ ਰਹੀ ਕਿ ਨਹੀਂ। ਸੋ ਐਡ ਕਰਨਾ ਇਜ਼ ਗੁੱਡ, ਬਟ ਮੈਨੂੰ ਲੱਗਦਾ ਕਿ ਉਹਨੂੰ ਥੋੜਾ ਜੈਨੂਇਨ ਹੋਣਾ ਚਾਹੀਦਾ, ਥੋੜਾ ਓਨੈਸਟੀ ਹੋਣੀ ਚਾਹੀਦਾ। ਜਿਹੜਾ ਫੇਕ ਵਾਲਾ ਕੰਮ ਚੱਲ ਰਿਹਾ ਉਹ ਨਹੀਂ ਹੋਣਾ ਚਾਹੀਦਾ। ਯਾ ਬਬਲ, ਅ ਵੈਰੀ ਇੰਟਰਸਟਿੰਗ ਕੁਐਸਚਨ ਕਿਸੇ ਨੇ ਸੈਂਡ ਵੀ ਕੀਤਾ ਸੀਗਾ ਕਿ ਜੀ ਜਦ ਤੁਸੀਂ ਹੁਣ ਅੱਜ ਕੱਲ੍ਹ ਕਲੈਸ਼ ਵੀ ਬਹੁਤ ਹੋ ਰਹੇ, ਮੂਵੀਜ਼ ਕਲੈਸ਼ ਕਰ ਰਹੀਆਂ ਨੇ, ਸੇਮ ਜੀ ਡੇ ਤੇ ਰਿਲੀਜ਼ ਕਰ ਰਹੇ ਨੇ, ਵੱਡੇ ਕਲਾਕਾਰਾਂ ਦੇ ਗੀਤ ਜਿਹੜੇ ਨੇ, ਜਿਹੜੇ ਹੰਢੇ ਹੋਏ ਕਲਾਕਾਰਾਂ ਦੇ ਨੇ, ਉਹਨਾਂ ਦੇ ਵੀ ਗੀਤ ਸੇਮ ਡੇਜ਼ ਰਿਲੀਜ਼ ਹੋ ਰਹੇ ਨੇ, ਉਸ ਜੀ ਚੀਜ਼ ਦਾ ਇਫੈਕਟ ਪੈ ਰਿਹਾ ਹੈ ਜਾਂ ਫਿਰ ਦੈਟਸ ਨਾਟ ਸਮਥਿੰਗ? ਨਹੀਂ ਜੀ, ਮੈਨੂੰ ਲੱਗਦਾ ਕਿ ਜਿਹੜੇ ਜਿੱਦਾਂ ਵੱਡੇ ਆਰਟਿਸਟ ਜਿਹੜੇ ਵੀ ਹੈਗੇ ਆ, ਚਾਹੇ ਉਹਨਾਂ ਦੀ ਮੂਵੀਜ਼ ਆ ਚਾਹੇ ਉਹਨਾਂ ਦੇ ਗਾਣੇ ਆ, ਉਹਨੂੰ ਆਪਾਂ ਇਹ ਐਡਵਾਂਟੇਜ ਮੰਨ ਸਕਦੇ ਹਾਂ ਕਿ ਉਹਨਾਂ ਨੂੰ ਇੱਕ ਵਾਰੀ ਸਾਰੇ ਦੇਖਣਗੇ ਜ਼ਰੂਰ ਕਿ ਯਾਰ ਫਲਾਣੇ ਬੰਦੇ ਦਾ ਗਾਣਾ ਆਇਆ ਕਿ, ਹੈ ਨਾ, ਵੀ ਮੈਂ ਉਹਦਾ ਫੈਨ ਆਇਆ, ਉਹਦੀ ਫੈਨ ਫੋਲੋਇੰਗ ਬਹੁਤ ਜ਼ਿਆਦਾ, ਕਿ ਉਹਨੂੰ ਇੱਕ ਵਾਰੀ ਦੇਖਣਗੇ। ਬਟ ਦੁਬਾਰਾ ਤਾਂ ਹੀ ਦੇਖਣਗੇ ਜੇ ਕੰਟੈਂਟ ਵਧੀਆ ਹੋਊਗਾ, ਚਾਹੇ ਉਹ ਫਿਲਮ ਆ ਚਾਹੇ ਉਹ ਗਾਣਾ। ਤਾਂ ਤੁਸੀਂ ਦੇਖੋ ਕਿ ਜਦੋਂ ਮੈਂ ਨਵਾਂ ਸੀਗਾ ਜਾਂ ਮੇਰੇ ਅੱਗੇ ਨੇ ਗਾਣੇ ਸ਼ੇਅਰ ਕੀਤੇ ਸੀ ਜਾਂ ਪ੍ਰਮੋਟ ਕੀਤੇ ਸੀ, ਆਪੇ ਲੋਕਾਂ ਨੂੰ ਵਧੀਆ ਲੱਗੇ ਤਾਂ ਸੁਣੇ ਨਾ। ਤਾਂ ਹੁਣ ਇੰਨੇ ਮੁੰਡੇ ਹਰ ਸਾਲ ਨਵੇਂ ਆਉਂਦੇ ਆ, ਹਰ ਮਹੀਨੇ ਦੋ ਤਿੰਨ ਨਵੇਂ ਮੁੰਡਿਆਂ ਦੇ ਜਾਂ ਨਵੇਂ 뮤직 ਡਾਇਰੈਕਟਰਾਂ ਦੇ ਗਾਣੇ
मतलब उन्होंने सजावट ते मतलब एड व्यूज ये चीजों ते ज्यादा लाने लग गए सारे। हाँ जी पहला पा ना गल्लां बातें फिर कर दिया। पहला जी मैं थोड़ा नवा गीत सुनना चाहनी हां, बिकॉज़ इट्स सच अ नाइस ट्रैक एंड मैं जब पहली बार सुनिया सी आई वाज लाइक ओ माय गॉड दिस हाँ इज अ जी रियली गुड सॉन्ग। सो मेनू ना तेरे नाम तेरा नाम जेड़ा गीत सीगा हाँ वन ऑफ जी योर फर्स्ट ट्रैक्स, हाँ उस जी गीत की बड़ी याद आती है इस गीत को सुन के। इट्स गॉट जी नथिंग टू डू विद इट पर पता नहीं ठीक क्यों। है जी। मैं जिदा थानू दसा कि मैं थोड़ा सही नहीं फील कर रहा, पहले मैं सोचा थानू मैसेज करा कि आपां कल कर लिए लाइव, फिर मैं कहा कि नहीं यार कमिटमेंट की आ वर्क कमिटमेंट आ कि हाँ तुसी भी सारे ने पोस्टर वगैरह शेयर किए थे, सो मैं बहाना नहीं ला रहा बट आई ट्राई टू सिंग माई बेस्ट, बट मैनू थोड़ा जा लीनियंसी दी जाए है ना। ना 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 है काश तू मैनू पहला मिलया हुंदा जे तां किन्ना चंगा होना सी। एना ठीक है कि होर सुनाओ। मैं वेट कर रही थी कि वैसे के साडे कदम क्यों नहीं मिलदे भावे कठिया चल दे अपने जे नहीं लगदे राह जेड़े मल दे हाय क्यों नहीं मिलदा पूरा जहां सबनू तेनू पुछदी आपे बने होए नवे नवे रब नू नवे नवे रब नू हक जिंदगी दे तू भावे मैनू ना दिंदा तेरे दिल ते हक मैं पौना सी। ना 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 ता किन्ना चंगा होना सी। Such a थैंक यू, nice track, Bubble. आई होप मैं Congratulations once again. Honestly, गीत बहुत ही बढ़िया जा रहा है. And there's a connection problem. I think we lost it. हाँ जी सॉरी मेरा फोन फोन लॉक हो गया Okay, that's fine. I was just जी। saying नहीं congratulations once again to the whole team. थैंक बहुत यू ही बढ़िया राज वीडियो भी है. जी। And it's just going very very well. Bubble, हम थोड़ी थोड़ी पर्सनल लाइफ से जा रहे हैं. ऐसी देखा सी कि तुसी लॉकडाउन तो बाद शॉपिंग करने गए सी, कुछ जी खरीदया भी सीगा उस दिन जा कुछ नहीं खरीदया? नहीं जी असीं जिदा पहला मेरी कोशिश सी कि लॉकडाउन दे विच किसे तरीके असीं जिदा सारेयां ने थोड़े होममेड म्यूजिक वीडियोस बनाए है ना गाणे दे कि उद्दां दा कुछ कर लईए, पर फिर लकीली थोड़ी राहत मिली सानू लॉकडाउन दे विचों तां साडे कोल टाइम सीगा है ना, तां असीं परमिशन लै के प्रॉपर जिहड़ियां गाइडलाइन सीगियां शूटिंग दियां उहनां नूं फॉलो करके ते फिर हांजी उत्थे थोड़ी शॉपिंग कीती ते फिर आके असीं गाणा शूट कीता। सो असीं 3 दिनां दे विच गाणा शूट कीता ते बहुत ज्यादा गर्मी सीगी, मतलब असीं बिहाइंड द सीन नवजीत ने पाया यूट्यूब दे उपर है ना जी, ते वो तुसीं देखियो कि साडा किन्ना बुरा हाल सीगा, 2 बंदे ड्रायर लैके ऑल द टाइम शर्ट सुका रहे आ, एक साडे कोल छोटा बच्चा सीगा ते असीं मतलब सीधा डायरेक्ट सनलाइट दे विच शूट कर रहे सीगे, बहुत औखा सीगा मैनूं उत्ते बहुत आई जांदा सीगा कि बेचारा तंग हो रहा था उहदे नाल दो छतरियां वाले ऑल। सो हाँ जी उत्थे थोड़ी शॉपिंग कीती उस दिन ते बाकी आज जिहड़ा 3 दिन दा साडा स्ट्रगल सीगा उहदा सारेयां ने कल सानूं रिजल्ट दित्ता तां बड़ी खुशी हुई। बबल, तुहानू शॉपिंग दा वैसे बहुत ज्यादा शौक है जां इन्ना ज्यादा नहीं, कुछ नहीं भी मैनूं पा शॉपिंग लेंदे हो? करना वधिया लगदा जी, सब तो मैं मोस्ट एक्सपेंसिव चीज केड़ी है तुसी जिहड़ी सब ते ज्यादा खर्चा कीता होवे? नहीं मैनूं लगदा हुंदा कि जो एक ना चाणक्य दा शायद तुहानूं पता वे उहदा इक कोट है कि फेमस बंदे नूं गहिणिआं दी जरूरत नहीं हुंदी हैगी ना, तां मैनूं लगदा हुंदा कि जे असीं आपणे इन्ने सालां तों कम्म कर रहे जिन्ना वी माड़ा मोटा रब ने सानूं नाम बख्शिआ है ना जे वी जे उह हैगा तां फिर तुहानूं फिर कोई ब्रांड उहनूं आके टेक ओवर नहीं कर सकदा, जिवें फलाने बंदे ने फलाना कपड़ा पाया उहदा तां ही घैंट लगदा है ना, जे जे तुसीं महंगे हो तां फिर तुसीं सस्ती गड्डी च उतर के भी महंगे लगना महंगी गड्डी च उतर के भी महंगे लगना। सो मेरा मेन मोटिव तां हुंदा कि आपां आपणे कम्म नूं थोड़ा पॉलिश करी जाइए, ते बाकी मैं ब्रांड कॉन्शियस बहुत ज्यादा नहीं हैगा, मैनूं हुंदा कि मैं ऑलवेज फैशन दे नालों कंफर्ट नूं चूज करूंगा कि मैनूं हुंदा कि ते कि मैनूं मेरी बॉडी टाइप दा थोड़ा जिहा आइडिया हैगा कि मेरे की पाया वधिया लगदा की नहीं लगदा हैगा, सो मैं बड़ा एक्सपेरिमेंटल नहीं हैगा, पर हां जी मैं वॉचेस वगैरह या फिर भी थोड़ा जदों हुंदा कि जदों लगदा कि हुण परमात्मा ने थोड़े सौखे कीते आ पैसे मिले आ, तां जिदां पहला समराले तों आउंदे हुंदे सी इत्थे 17 सेक्टर
ਸਾਰੇ ਵੱਡੇ ਵੱਡੇ ਸਟੋਰਾਂ ਦੇ ਬਾਹਰੋਂ ਵਿੰਡੋ ਸ਼ਾਪਿੰਗ ਕਰਕੇ ਤਾਂ ਦੇਖ ਦੇਖ ਕੇ ਮੁੜ ਜਾਈਦਾ ਸੀਗਾ ਕਿ ਯਾਰ ਆਹ ਵਧੀਆ ਕੱਪੜੇ ਆ ਨਾ ਕਦੇ ਲਵਾਂਗੇ ਤਾਂ ਉਹ ਵੀ ਸ਼ੌਂਕ ਪੂਰਾ ਕਰਦਾ ਇੰਦਾ ਨੀਗਾ ਪਰ ਇੱਦਾਂ ਨੀਗਾ ਕਿ ਮੈਂ ਸਿਰਫ ਕਿਸੇ ਬ੍ਰਾਂਡ ਕਰਕੇ ਕੋਈ ਚੀਜ਼ ਪਾ ਲਵਾਂ ਕਿ ਇਹ ਬਲੈਂਸੀ ਆ ਗਿਆ ਦੀ ਸ਼ਰਟ ਆ ਜਾਂ ਕੁਛ ਹਨਾ ਜੰਪਰ ਆ ਕੋਈ ਕਿ ਵੀ ਮੈਂ ਇਹ ਪਾਉਣਾ ਹੀ ਪਾਉਣਾ ਨਹੀਂ ਨਹੀਂ ਜੋ ਜੋ ਵਧੀਆ ਲੱਗਦਾ ਫਿਰ ਉਹ ਚਾਹੇ ਬ੍ਰਾਂਡਡ ਆ ਚਾਹੇ ਨਾਨ ਬ੍ਰਾਂਡਡ ਡਜ਼ਨਟ ਮੈਟਰ ਇਨ ਟਰਮਸ ਹਾਂਜੀ ਆਫ ਯੂ نو ਜਿਦਾ ਤੁਸੀਂ ਸ਼ੋਜ਼ ਕਰਨ ਜਾਂਦੇ ਆ ਜਾਂ ਹਾਂਜੀ ਯੂ نو ਯੂ ਆਰ ਆਲਵੇਜ਼ ਔਨ ਸ਼ੋਜ਼ ਸੀ ਸਭ ਤੋਂ ਹਾਂਜੀ ਜ਼ਿਆਦਾ ਸ਼ੋਜ਼ ਆਈ ਥਿੰਕ ਯੂ ਐਂਡ ਜਸੀ ਆਰ ਲਾਈਕ ਯੂ ਦ ਮੋਸਟ ਬਿਜ਼ੀਐਸਟ ਆਰਟਿਸਟ ਇਨ ਦੀ ਇੰਡਸਟਰੀ ਵਨ ਆਫ ਦ ਬਿਜ਼ੀਐਸਟ ਕਹਿ ਲਈਏ ਤਾਂ ਥੋੜਾ ਯਾ ਮੋਡਸਟ ਵਨ ਹੋ ਆਫ ਦ ਜਾਣਾ ਮੈਂ ਬਿਜ਼ੀਐਸਟ ਕਹਿ ਲਿਆ ਮੈਂ ਸੋ ਬਹੁਤ ਜ਼ਿਆਦਾ ਸ਼ੋਜ਼ ਲਾ ਰਹੇ ਹਨ ਪਰਮਾਤਮਾ ਦੀ ਮਿਹਰ ਹੈ ਤੇ ਉਮੀਦ ਕਰਦੇ ਹਾਂ ਇਦਾਂ ਹੀ ਲੱਗੀ ਕਿ ਜਲਦੀ ਜਲਦੀ ਜਾਂਦੀ ਲੱਗਣ ਲੱਗ ਜਾਣ ਸਾਰਾ ਕੁਝ ਯਾ ਨਾਰਮਲ ਹੋ ਜਾਏ ਹੋਪਫੁਲੀ ਐਵਰੀਥਿੰਗ ਇਜ਼ ਬੈਕ ਟੂ ਨਾਰਮਲ ਤੇ ਤੁਸੀਂ ਹਾਂਜੀ ਯੂਕੇ ਵੀ ਆਓ ਯੂਕੇ ਵੀ ਲਾਓ ਸ਼ੋਜ਼ ਹੋਰ ਹਾਂਜੀ ਅਸੀਂ ਬ੍ਰਿਟਿਸ਼ ਅਵਾਰਡ ਤੇ ਪਰਫਾਰਮ ਕੀਤਾ ਸੀਗਾ ਮੈਨੂੰ ਲੱਗਦਾ 3 ਸਾਲ ਪਹਿਲਾਂ ਸ਼ਾਇਦ ਲੌਂਗ ਟਾਈਮ ਬੈਕ ਹਾਂ ਹਾਂਜੀ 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 ਯਾ ਯਾ ਤੇ ਤੁਸੀਂ ਯਾ ਬੁਲਾਇਆ ਨਹੀਂ ਉਸ ਤੋਂ ਬਾਅਦ ਸਾਨੂੰ ਚੰਦ ਲਾਣਾ ਨੇ ਹੁਣ ਲੈ ਬੁਲਾਇਆ ਨਹੀਂ ਕੋਸ਼ਿਸ਼ ਕਰਦੇ ਹਾਂ ਹੋਰ ਗਾਣੇ ਬਣਾਉਣੇ ਯੂਕੇ ਦੀ ਆਡੀਅנס ਦੇ ਮਤਲਬ ਦੇ ਮੈਨੂੰ ਸਿਰ ਤੁਹਾਨੂੰ ਸਾਰੀ ਬੁਲਾਇਆ ਹੋਇਆ ਆਈ ਨੂੰ ਸੋ ਮੈਨੂੰ ਮੈਂ ਤੁਸੀਂ ਬਲੇਮ ਨਹੀਂ ਕਰ ਸਕਦੇ ਮੈਨੂੰ ਇਸ ਦੇ ਲਈ I think connection problem fair already yet. So whilst we're waiting, I have a black screen. हेलो हाँ जी सॉरी साडे से पावर फेलियर हो गया बाहर मीह आ गया बहुत जोर नाल पहला बट भी बहुत पिया हुआ सीगा ते बनदा ही सीगा मीह आना ता ही मैं कहना कि वेदर आ गई लाइट नहीं इतना टाइम नहीं लगता हैगा हाँ पर एक बारी फिर जाऊंगी बच्चों मैं थानू दस रहा पहला ਤੁਸੀਂ ਸ਼ਹਿਰਾਂ ਦੇ ਵਿੱਚ ਰਹਿੰਦੇ ਹੋ ਸੋ ਆਈ ਡੋਨਟ ਥਿੰਕ ਉਤੇ ਇਨੀ ਪ੍ਰੋਬਲਮ ਹੁੰਦੀ ਆਈ ਥਿੰਕ ਲਾਈਕ ਹਾਂਜੀ ਇੱਥੇ ਨਹੀਂ ਆਉਂਦੀ ਨਹੀਂ ਹੈਗੀ ਸਾਡੇ ਜਿਹੜੀ ਸੁਸਾਇਟੀ ਆ ਦਾ ਪਾਵਰ ਬੈਕਅਪ ਹੈਗਾ ਜੀ ਬਹੁਤ ਵਧੀਆ ਤੇ ਆ ਜਾਂਦੀ ਜਲਦੀ ਦੈਟਸ ਗੁੱਡ ਸੋ ਇਨ ਮੈਂ ਗੱਲ ਕਰ ਰਹੀ ਸੀ ਸ਼ੋਜ਼ ਦੀ ਮੈਨੂੰ ਹੁਣ ਗੱਲ ਥੋੜੀ ਵਿੱਚ ਹੀ ਰਹਿ ਗਈ ਆਪਣੀ ਮਿੱਤਰੋ ਸ਼ੋਜ਼ ਦੀ ਗੱਲ ਕਰ ਰਹੀ ਸੀ ਸਭ ਤੋਂ ਇੰਬੈਰੈਸਿੰਗ ਮੂਮੈਂਟ ਕਿਹੜਾ ਰਿਹਾ ਹੈ ਸ਼ੋਜ਼ ਤੇ ਕਈ ਵਾਰ ਸ਼ੋਜ਼ ਤੇ ਜਾਂਦੇ ਆ ਕੁਝ ਇਦਾਂ ਦੀ ਗੱਲ ਹੋ ਜਾਂਦੀ ਆ ਕਿ ਥੋੜਾ ਬੰਦਾ ਇੰਬੈਰੈਸ ਹੋ ਜਾਂਦਾ embarrassing mere layi bahut early jadon meriyan stage performance sigiyan jadon main te jassi ikatthe nahi si perform karde main udon australia cab chalaunda hunda siga te desi rockstar karke ik tour kita si gippi vire hunna ne naal neeru bajwa ji sige hai na sare kafi senior artist sige ode vich te adelaide main perform kita siga te main hun koi riyaz nahi si karda sidha cabbi banda bechara cab chalaunda chalaunda utthe chala gaya te bada excited ke yaar inde sare artistan de naal main perform karna hai na ikatth vi bada siga ਦਿਨ ਦਾ ਮੇਲਾ ਸੀਗਾ ਇੱਕ ਤਾਂ ਦਿਨ ਦੇ ਮੇਲੇ ਦੇ ਵਿੱਚ ਓਪਨ ਪਾਰਕ ਦੇ ਵਿੱਚ ਜਿੰਨਾ ਮਰਜ਼ੀ ਕਰਾਊਡ ਹੋਵੇ ਤੁਹਾਨੂੰ ਐਂ ਲੱਗੀ ਜਾਂਦਾ ਕਿ ਲੋਕੀ ਥੋੜੇ ਹੀ ਖੜੇ ਆ ਤੇ ਉਹ ਹਲੇ ਵਿਚਾਰਿਆਂ ਦਾ ਨੱਚਣ ਦਾ ਮੂਡ ਵੀ ਨਹੀਂ ਹੁੰਦਾ ਸੀ ਸ਼ੁਰੂਆਤੀ ਆਰਟਿਸਟ ਸੀਗਾ ਮੈਂ ਜਿਹੜੇ ਸ਼ੋਅ ਨੂੰ ਥੋੜਾ ਹਨਾ ਜੰਪ ਸਟਾਰਟ ਜਿਹਾ ਦਿੰਦੇ ਆ ਤਾਂ ਉਹ ਆਏ ਹੁੰਦੇ ਸਾਰੇ ਵੱਡੇ ਵੱਡੇ ਆਰਟਿਸਟਾਂ ਨੂੰ ਸੁਣਨ ਤਾਂ ਮੈਂ ਸੀਗਾ ਕਿ ਉਹ ਵਾਲਾ ਵੀ ਆਪਾਂ ਵੀ ਔਖੇ ਸੌਖੇ ਬਸ ਆਪਾਂ 2 ਗਾਣੇ ਗਾਉਣੇ ਆ ਨਾ ਤੇ ਐਕਸਾਈਟਮੈਂਟ ਦੇ ਵਿੱਚ ਮੈਂ ਜਿਹੜੇ ਮਿਊਜ਼ੀਸ਼ੀਅਨ ਆਏ ਹੋਏ ਸੀ ਇੰਡੀਆ ਤੋਂ ਹਾਲਾਂਕਿ ਅਸੀਂ ਉਹਨਾਂ ਨਾਲ ਬਾਅਦ 'ਚ 2-3 ਸਾਲ ਬਹੁਤ ਕੰਮ ਕੀਤਾ ਹਨਾ ਸੋਨੂ ਭਾਜੀ ਹੋਣੀ ਸੀਗੇ ਕੀਬੋਰਡ ਪਲੇਅਰ ਸੀਗੇ ਜਿਹੜੇ ਗਿੱਪੀ ਵੀਰੇ ਦੇ ਗਰੁੱਪ ਦੇ ਹਨਾ ਤਾਂ ਉਹਨਾਂ ਨੂੰ ਮੈਂ ਪਹਿਲਾਂ ਮਿਲਿਆ ਹੋਇਆ ਸੀ ਤਾਂ ਮੈਂ ਉਹਨਾਂ ਕੋਲੇ ਗਿਆ ਮੈਂ ਆਪਣੇ ਜਾਣ 'ਚ ਜਾ ਕੇ ਨਾ ਮੈਂ ਵੱਡੇ ਆਰਟਿਸਟਾਂ ਦੇ ਜਿਹੜੇ ਹਾਲੀਵੁੱਡ ਵਾਲਿਆਂ ਦੇ ਸ਼ੋਅ 'ਚ ਦੇਖੇ ਹੋਏ ਸੀ ਤਾਂ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀ ਤੁਸੀਂ ਨਾ ਜਦੋਂ ਮੇਰਾ ਨਾਮ ਅਨਾਊਂਸ ਹੋਇਆ ਤੁਸੀਂ ਮੈਨੂੰ ਬਸ ਸਕੇਲ ਦੇ ਦੇਣਾ ਤੇ ਮੈਂ ਪਿੱਛੋਂ ਹੀ ਗਾਉਂਦਾ ਆਊਂਗਾ ਹਨਾ ਕਿ ਮੈਨੂੰ ਸੀ ਵੀ ਧਮਾਕੇਦਾਰ ਐਂਟਰੀ ਕਰਨੀ ਆ ਆਪਾਂ ਵੀ ਮੈਂ ਪਿੱਛੋਂ ਹੀ ਗਾਉਂਦਾ ਆਊਂਗਾ ਮੈਨੂੰ ਯਾਦ ਆ ਗਈ ਸਾਰਾ ਸੀਨ ਹਨਾ ਤੇ ਉਹਨਾਂ ਨੇ ਜਦੋਂ ਉਹਨਾਂ ਨੇ ਜਿਹੜਾ ਮੈਂ ਸਕੇਲ ਕਿਹਾ ਸੀ ਉਹਨਾਂ ਨੇ ਦਿੱਤਾ ਹੁਣ ਮੈਂ ਉੱਥੇ ਕੁਛ ਹੋਰ ਕਿਹਾ ਐਕਸਾਈਟਮੈਂਟ ਦੇ ਵਿੱਚ ਚੱਕ ਲਿਆ ਮੈਂ ਦੋ ਮਤਲਬ ਇੱਕ ਸੁਰ ਪੂਰਾ ਉੱਪਰ ਚੱਕ ਲਿਆ ਹਨਾ ਤੇ ਉਹ ਗਾਣਾ ਅੱਗੇ ਜਾ ਕੇ ਕੰਪੋਜ਼ ਉਹਦੀ ਬਹੁਤ ਉੱਪਰ ਸੀਗੇ ਉੱਪਰ ਜਾਂਦਾ ਸੀਗਾ ਗਾਣਾ ਹਨਾ ਓਕੇ ਤੇ ਮਤਲਬ ਜੋ ਨਹੀਂ ਹੋਣਾ ਚਾਹੀਦਾ ਸੀ ਉਹ ਹੋ ਗਿਆ ਕਿ ਮੇਰਾ ਸਕੇਲ ਦਾ ਫਰਕ ਪੈ ਗਿਆ ਉਹ ਕੁਛ ਹੋਰ ਵਜਾ ਰਿਹਾ ਮੈਂ ਕੁਛ ਹੋਰ ਗਾ ਰਿਹਾ ਤੇ ਮੈਂ ਪਿੱਛੋਂ ਆਪਣੀ ਪੂਰੀ ਫੀਲ ਚ ਆ ਰਿਹਾ ਮੈਂ ਵੀ ਰਿੱਕੀ ਮਾਰਟਿਨ ਆ ਰਿਹਾ ਪਿੱਛੋਂ ਹਨਾ ਤੇ ਜਦੋਂ ਮੈਂ ਆਇਆ ਨਾ ਸਟੇਜ ਤੇ ਆ ਕੇ ਮੈਨੂੰ ਹਿਸਾਬ ਜਿਹਾ ਆਇਆ ਵੀ ਗਲਤ ਹੋ ਗਿਆ ਕੰਮ ਹਨਾ ਤੇ ਉਹ ਜਿਹੜੇ ਉੱਪਰ ਵਾਲੇ ਨੋਟ ਸੀਗੇ ਮੇਰੇ ਤੋਂ ਲੱਗੇ ਨਹੀਂ ਬਹੁਤ ਔਖੇ ਮਤਲਬ ਮੇਰੀ ਮਤਲਬ ਲਿਟਰਲੀ ਜਿੱਦਾਂ ਚੀਕ ਨਹੀਂ ਵੱਜ ਜਾਂਦੀ ਚੀਕ ਵਾਲਾ ਕੰਮ ਹੋ ਗਿਆ ਸੀਗਾ ਤੇ ਉਦੋਂ ਉਸ ਦਿਨ ਮੈਨੂੰ ਆਇਆ ਸੀਗਾ ਵੀ ਮੈਨੂੰ ਕੋਈ ਹੱਥ ਮਾਰ ਦੇ ਤੇ ਕਹਿ ਦੇ ਵੀ ਆ ਜਾ ਬਸ ਡਨ ਹੋ ਗਿਆ ਵੀ ਰਹਿਣ ਦੇ ਹੁਣ ਪੂਰਾ ਨਗਾ ਹਨਾ ਤੇ ਉਹ ਉਹ ਇੱਕ ਇੱਕ ਵਾਰੀ ਤੇ ਲਾਸਟ ਵਾਰੀ ਮੇਰੇ ਨਾਲ ਇਦਾਂ ਹੋਇਆ ਉਸ ਤੋਂ ਬਾਅਦ ਫਿਰ ਮੈਂ ਕੰਨਾਂ ਨੂੰ ਹੱਥ ਲਾਏ ਫਿਰ ਮੈਂ ਕਿਹਾ ਨਹੀਂ ਜੇ ਕੰਮ ਕਰਨਾ ਤਾਂ ਫਿਰ ਕਰਨਾ ਪੈਣਾ ਤੇ ਫਿਰ ਉਸ ਤੋਂ ਬਾਅਦ ਜਦੋਂ ਮੈਂ ਫੁੱਲ ਟਾਈਮ ਇੰਡੀਆ ਆ ਕੇ ਮਿਊਜ਼ਿਕ ਨੂੰ ਪਰਸਿਊ ਕਰਨਾ ਸ਼ੁਰੂ ਕੀਤਾ ਹਨਾ ਫਿਰ ਕੈਬ ਗੁੱਪ ਸਾਰਾ ਕੁਝ ਛੱਡ ਗਿਆ ਤਾਂ ਫਿਰ ਉਸ ਤੋਂ ਬਾਅਦ ਹੁਣ ਟੱਚ ਵੁੱਡ ਉਦੋਂ ਤੋਂ ਬਾਅਦ ਨਹੀਂ ਕੁਛ ਹੁੰਦਾ ਮੈਨੂੰ ਲੱਗਦਾ ਕਿ ਨਾ ਇਹ ਆਰਟਿਸਟ ਸਾਡੇ ਜਿਹੜਾ ਕੰਮ ਆ ਜਿਹੜਾ ਸਿੰਗਿੰਗ ਦਾ ਕਿਉਂਕਿ ਅਸੀਂ ਸਾਨੂੰ ਐਕਸਪੋਜ਼ਰ ਬਹੁਤ ਆ ਲੋਕਾਂ ਨਾਲ ਤੁਸੀਂ ਸਿੱਧਾ ਡੀਲ ਕਰਦੇ ਹੋ ਤੇ ਤੁਸੀਂ ਅਗਲੇ ਦੇ ਘਰੇ ਜਾ ਕੇ ਅਗਲੇ ਦੇ ਫੰਕਸ਼ਨ ਤੇ ਜਾ ਕੇ ਪਰਫਾਰਮ ਕਰਨਾ ਤੇ ਤੁਹਾਡੇ ਵਿੱਚ ਹੰਬਲਨੈਸ ਤੇ ਤੁਹਾਡੇ ਵਿੱਚ ਸਬਰ ਹੋਣਾ ਪੇਸ਼ੈਂਸ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ ਡੈਫੀਨਿਟਲੀ ਕਿਉਂਕਿ ਵਿਆਹਾਂ ਦੇ ਵਿੱਚ ਇਹ ਆਬਵੀਅਸ ਆ ਗਿਆ ਤੁਸੀਂ ਕਿਸੇ ਦੇ ਖੁਸ਼ੀ ਦੇ ਵਿੱਚ ਗਏ ਹੋ ਹਨਾ ਉੱਥੇ ਸਾਰੇ ਹੈਪੀ ਆ ਉੱਥੇ ਕੋਈ ਚਾਚਾ ਮਾਮਾ ਕੋਈ ਮਾੜਾ ਮੋਟਾ ਆਪਣੇ ਵਿਆਹਾਂ 'ਚ ਵੀ ਹੋ ਹੀ ਜਾਂਦਾ ਘਰਾਂ ਦੇ ਵਿੱਚ ਕਿ ਪੈਗ ਪੁੱਗ ਲੱਗੇ ਤੇ ਕੋਈ ਕਈ ਵਾਰੀ ਕੋਈ ਜਿੱਦ ਕਰ ਜਾਂਦਾ ਤਾਂ ਉਹਦੀ ਮੰਨ ਲਓ ਸੁਣ ਲਓ ਹਨਾ ਕਿ ਤੁਹਾਡੀ ਜੌਬ ਆ ਨਾ ਤੁਸੀਂ ਐਂਟਰਟੇਨ ਕਰਨ ਗਏ ਉਹਨਾਂ ਨੂੰ ਤਾਂ ਕਰ ਦਿਓ
जो थे पहाड़ी है कि नहीं नहीं असी तो है ना नाडू खाए हैं तो फिर ज्यादा प्रॉब्लम्स होंगे। हाँ तो यही चीज मैंने लगता है कि मैं हंसदा हूं मैं यार मैं इन्ने शराबी ढोया तो वीकेंड के कैब के मैंनू आदत हो गई हूँ शराबियों ने डील करने की। हाँ तो भी तुम नर्म रहो तो कुछ नहीं होंगे है जो तुम अड़ोगे फिर बहुत प्रॉब्लम होंगे। डेफिनेटली बबल तुसी ता तुसी गल कर रहे सी कि यू नो यू बीन द फर्स्ट गाय ऑन स्टेज एज़ वेल जिहड़े बाकी वड्डे आर्टिस्ट हुंदे ने तुसी जी पहले ओ जिहड़े पहले जांदे ने एंड यूजुअली पहले कलाकारां नू यू नो थोड़े बहुत देखण आए हुंदे ने हुण तुसी जांदे हो तुसी खुद दे शोज़ लाउंदे हो एंड जी यू एंड जस्सी ऑलवेज परफॉर्म टुगेदर तुसी ते जस्सी जी ने हमेशा इकट्ठिया ने परफॉर्म कीता इस दी खास वजह की है क्योंकि तुसी इकल्ले परफॉर्म नहीं करना चाहुंदे या फिर नहीं बाकी नहीं होर भी नहीं नहीं ऐदा नहीं सीगा। जदों मैं तुहानूं दस्सिया कि मेरा वो गाना सीगा जिहड़ा इत्थों सोहणी होर लभ गई हिट होया है ना उत्थों ला लो कि अद्धा महीना बाद ही लाइक 2-3 वीकां बाद जस्सी दा लेंसर गाना बहुत हिट हो गया सीगा है ना। तो सानू इंडिविजुअली शोज दी इंक्वायरीज आने लग गई सी पर ना गाने ओहदे कोले सीगे इन्ने कि ओह शो कर सकदा ना गाने मेरे कोले सीगे इन्ने कि मैं कल्ला शो कर सकदा ना। तां हद अद्धा घंटा पौणा घंटा गा दिंदा मैं अपने सारे यूट्यूब वाले गाने गुणे मिला के ते उदों इन्ना कॉन्फिडेंस भी है नहीं सीगा कि यार भी किद्दां होल्ड करांगे व्याहां ते जाके है ना। सुणदे हुंदे सी कि लड़ाइयां हो जांदियां कलाकारां नूं लोकी खज्जल करदे बहुत तां ओह सीगा थोड़ा जिहा दिमाग दे विच है ना। तां फिर असीं किला रायपुर मैनूं याद है कि साडा पहला शो सी जिथे असीं इकट्ठे ने परफॉर्म कीता बहुत वड्डा खेड मेला हुंदा जिहनूं आपां पेंडू ओलंपिक्स दे नाम तों वी कहिंदे हां ना। तो उहनां ने सानूं मतलब बुक कीता मौका दित्ता उत्थे सानूं परफॉर्म करन दा दोनां जणां नूं ते असीं इकट्ठे ने रल के उत्थे परफॉर्म कीता ते साडी ट्यूनिंग सारे ने बड़ा मतलब पसंद कीता कि यार भी वधिया है ना। ते बाकी वो कि साडे सुभाअ इन्ने रलदे सीगे या कदे साडे कलाकारां दे विच ज्यादातर जैलस फैक्टर बहुत आ जांदा तां ओह इनसिक्योरिटी या जैलस कदे पहले दिन तो नहीं रही हैगी है ना जी। जिहदे करके मैनूं लगदा कि असीं इन्ना लंबा समां हुण तक इकट्ठे परफॉर्म कर रहे हां टच वुड करदे रहिए है ना जी। तां फिर उस तों बाद ट्रेंड ही सैट हो गया कि हाँ भी उहनां दी टीम आ टीम जस्सी बब्बल के ओह इकट्ठे परफॉर्म करते हैं है ना। बिचों प्रभ ने भी सानू बहुत शोज से ज्वाइन किया प्रभ असं इकट्ठे परफॉर्म करते रहे हैं। हाँ जी हाँ जी पर फिर ये हो गया सीगा एक टाइम ते आ गया कि 3 जणा दे पैसे इकट्ठे देने किसी नू औखे लगते सीगे तां फिर असी मतलब साडा असी पहला इकट्ठे शुरू होए सी तां फिर असी इकट्ठे ने कंटिन्यू कीता एज अ टीम जस्सी बब्बल। That's very, very जी जी nice. पर ओदां हुण तां टच वुड इन्ने साल हो गए गाउंदे नू इन्ना एक्सपीरियंस हो गया हुण स्टेज दा होल्ड बहुत वधिया हो गया तां मैनूं लगदा कि कल्ले गाउण वाला तां हुण कोई प्रॉब्लम नहीं हैगी। जो मैं आस्ट्रेलिया हुन्ना तां जस्सी इत्थे कल्ला शो कर दिंदा या ओहदा शूट चलदा हुंदा तां मैं भी कल्ले ने सी कीता उहनां शोज नूं असीं प्रमोट नहीं करदे ਤਾਂ ਕਿ ਇਹ ਵਾਈਬ ਨਾ ਜਾਵੇ ਕਿ ਇਹ ਇਕੱਲੇ ਇਕੱਲੇ ਪਰਫਾਰਮ ਕਰਨ ਲੱਗੇ ਕਿਉਂਕਿ ਪਹਿਲਾਂ ਹੀ ਜੇ ਮਹੀਨਾ ਨਾ ਕਦੇ ਫੋਟੋ ਸਾਡੀ ਇਕੱਠੇ ਪਾਵੇ ਤਾਂ ਲੋਕੀ ਲਿਖਣ ਲੱਗ ਜਾਂਦੇ ਲੜ ਪਏ ਇਹ ਹੁਣ ਨਹੀਂ ਐਦਾਂ ਹੋ ਗਿਆ ਇਹ ਹੋ ਗਿਆ ਉਹ ਹੋ ਗਿਆ। ਸੋ ਦੁਨੀਆ ਦੀ ਬੜੀ ਆਖ ਆ ਸਾਡੀ ਦੋਸਤੀ ਤੇ ਸਾਡੀ ਟੀਮ ਤੇ ਬੜੇ ਸ਼ੁਰੂਆਤ ਤੋਂ ਹੀ ਕਿ ਕਿੰਨੇ ਦੇਰ ਇਹ ਦੇਖਦੇ ਆ ਤਾਂ ਐਵੇਂ ਇਕੱਠੇ ਰਹਿਣਾ ਹੀ ਰਹਿਣਗੇ ਹੈ ਨਾ। ਜੀ ਤੁਸੀਂ ਨਾ ਹਾਂਜੀ ਹੀ ਪਾਓ ਨਾ ਜੀ ਫੋਟੋ ਤਾਂ ਕਿਸੇ ਨਾ ਕਿਸੇ ਨੇ ਤਾਂ ਪੁੱਛ ਹੀ ਨਾ ਜੀ ਜੀ ਇਹ ਨੋਰਮਲ ਟਾਈਮ ਦੇ ਵਿੱਚ ਜੀ ਵੀ ਪਰ ਕਦੇ ਜੀ ਇਦਾਂ ਹੋਇਆ ਹੈ ਕਿ ਤੁਸੀਂ ਜਿੱਦਾਂ ਮਿਲੇ ਨਾ ਹੋਵੋ ਜਾਂ ਗੱਲ ਨਾ ਕੀਤੀ ਹੋਵੇ ਜਾਂ ਰੋਜ਼ ਹੀ ਗੱਲ ਹੋ ਜਾਂਦੀ ਹੈ ਨਹੀਂ ਨਹੀਂ ਰੋਜ਼ ਨਹੀਂ ਹੁੰਦੀ ਜੀ। ਹੁਣ ਮੈਨੂੰ ਲੱਗਦਾ ਕਿ ਕੱਲ ਮੈਂ ਜੱਸੀ ਨੂੰ ਵੌਇਸ ਨੋਟ ਛੱਡਿਆ ਸੀਗਾ ਤੇ ਗਾਣੇ ਆਪ ਭੇਜੇ ਸੀ ਕਲਿੱਪ ਵੀ ਸ਼ੇਅਰ ਕਰਨੀ ਗਾਣਾ ਤੇ ਉਹਨੇ ਕਰ ਦਿੱਤਾ ਹੁਣ ਸਾਡੀ ਐਸ ਐਚ ਪਿਛਲੇ ਵੀਕ ਮੈਨੂੰ ਲੱਗਦਾ ਹੋਈ ਸੀ ਗੱਲ ਉਹ ਵੀ ਉਹ ਕ੍ਰਿਕਟ ਦਾ ਮੈਚ ਖੇਡ ਕੇ ਆਇਆ ਸੀ ਉੱਥੇ ਤੇ ਬੜਾ ਖੁਸ਼ ਸੀਗਾ ਕਹਿੰਦਾ ਮੈਂ ਰਨ ਕੀਤੇ ਵਧੀਆ ਹਨਾ ਤੇ ਨਹੀਂ ਜਦੋਂ ਫਿਰ ਉਹ ਘਰੇ ਗਿਆ ਹੁੰਦਾ ਫਿਰ ਮੈਨੂੰ ਹੁੰਦਾ ਕਿ ਆਪਾਂ ਨਾ ਤੰਗ ਕਰੀਏ ਤੇ ਐਦਾਂ ਰੋਜ਼ ਨਹੀਂ ਗੱਲ ਹੁੰਦੀ ਹੈਗੀ ਪਰ ਜਦੋਂ ਵੀ ਹੁੰਦੀ ਆ ਤਾਂ ਫਿਰ ਜਿੱਦਾਂ ਆਪਾਂ ਤੁਸੀਂ ਆਪਣੇ ਬੈਸਟ ਫਰੈਂਡਸ ਨਾਲ ਜਾਂ ਆਪਣੇ ਕਜ਼ਨਸ ਨਾਲ ਗੱਲ ਕਰਦੇ ਹੋ ਫਿਰ ਉਦਾਂ ਉਦਾਂ ਹੁੰਦੀ ਆ। ਕਦੇ ਲੜਾਈ ਵੀ ਹੋਈ ਹੈ ਤੁਹਾਡੇ ਵਿੱਚ ਕਿਉਂਕਿ ਮੈਨੂੰ ਤਾਂ ਵੈਸੇ ਲੱਗਦਾ ਨਹੀਂ ਕਿ ਲੜਾਈ ਹੋਈ ਹੋਊਗੀ ਨਹੀਂ ਲੜਾਈ ਨਹੀਂ ਪਰ ਪੁਆਇੰਟ ਆਫ ਵਿਊ ਕਈ ਚੀਜ਼ਾਂ ਨੂੰ ਲੈ ਕੇ ਡਿਫਰੈਂਟ ਹੋ ਜਾਂਦੇ ਆ ਜੋ ਕਿ ਜ਼ਰੂਰੀ ਵੀ ਆ ਸਾਰਿਆਂ ਦੀ ਸੋਚ ਇੱਕੋ ਜਿਹੀ ਨਹੀਂ ਹੋਣੀ ਚਾਹੀਦੀ ਹੈ ਨਾ ਤੇ ਨਹੀਂ ਤਾਂ ਫਿਰ ਤੁਹਾਡੀ ਗਰੋਥ ਨਹੀਂ ਹੁੰਦੀ ਹੈਗੀ ਤਾਂ ਆਰਗੂਮੈਂਟਸ ਹੋ ਜਾਂਦੇ ਆ ਕਈ ਵਾਰੀ ਡਿਸਕਸ਼ਨਸ ਹੋ ਜਾਂਦੀਆਂ ਕਈ ਵਾਰੀ ਕਾਫੀ ਲੰਬੀਆਂ ਕਿਸੇ ਇੱਕ ਚੀਜ਼ ਨੂੰ ਲੈ ਕੇ ਦੋਨਾਂ ਦੇ ਜਾਂ ਸਾਡੀ ਟੀਮ ਦੇ ਵਿੱਚ ਸਾਰਿਆਂ ਦੇ ਖਿਆਲ ਅਲੱਗ ਅਲੱਗ ਹੋ ਜਾਂਦੇ ਪਰ ਉਹ ਅਸੀਂ ਮੈਨੂੰ ਲੱਗਦਾ ਕਿ ਵੀ ਆਰ ਮੈਚੁਰ ਇਨਫ ਕਿ ਉਹਨੂੰ ਸੁਲਝਾ ਸਕਦੇ ਹਾਂ ਉਹ ਲੜਾਈ 'ਚ ਤਾਂ ਨਹੀਂ ਕਦੇ ਬਦਲੇ ਟੱਚ ਵੁੱਡ ਲੜਾਈ ਹੋਵੇ ਵੀ ਨਾ ਕਦੇ। Hopefully not, touch wood. बबल फिर तुसी मूवीज दे विच भी अपीयरेंस दिती है ते मूवीज दे विच जी ऐसी अपीयरेंस दिती है कि उच दा कदे माइंड तो भुलदी नहीं हैगी बिकॉज़ इट वाज जस्ट समथिंग वेरी आइकॉनिक. पहली बार तो नहीं कह सकते पहला बहुत टाइम पहला हुंदा सीगा कि यू नो अपने मेल आर्टिस्ट जिहड़े ने फीमेल दे पहरावे दे विच आके कोई मूवीज करदे ने हुण बहुत घट हुंदा है यू नो कॉमेडी दे विच ज्यादा हुंदा ते दैट मूवी वाज वेरी कॉमिक मूवी सीगी हो हाँ जी हाँ जी बट यू नो फिर बाद बहुत ट्रोल बने ने डू यू हाँ जी टेक इट वेल जा कई बार इदा लगदा कि यार रहन देना चाहिदा सी नहीं मैं सच्चा सच्चा आंसर दूंगा है ना। जदों मैं
ਫਿਲਮ 420 ਦੀ ਤੁਸੀਂ ਗੱਲ ਕਰ ਰਹੇ ਹੋ ਜਿਹਦੇ ਵਿੱਚ ਮੈਂ ਫੀਮੇਲ ਤੇ ਮੇਲ ਯਾ ਦੋਨੇ ਕਰੈਕਟਰ ਕੀਤੇ ਸੀਗੇ, ਮੇਲ ਦੀ ਕਦੇ ਕੋਈ ਗੱਲ ਹੀ ਨਹੀਂ ਕਰਦਾ, ਆਲਵੇਸ ਫੀਮੇਲ ਦੀ ਹੀ ਕਰਦੇ ਵੀ ਤੂੰ ਕੁੜੀ ਬਣਿਆ ਸੀਗਾ ਹਨਾ। ਪਰ ਦੈਟਸ ਓਕੇ ਕਿ ਹਲੇ ਇੰਨੇ ਸਾਲਾਂ ਬਾਅਦ ਵੀ ਉਹ ਸਾਰਿਆਂ ਨੂੰ ਯਾਦ ਆ ਤਾਂ ਹਨਾ ਮੈਨੂੰ ਵਧੀਆ ਲੱਗਦਾ। ਤੇ ਉਹ ਫਿਲਮ ਨਾ ਆਲਰੇਡੀ ਉਹਦੀ ਸ਼ੂਟਿੰਗ ਸਟਾਰਟ ਹੋ ਚੁੱਕੀ ਸੀਗੀ ਤਾਂ ਮੈਂ ਕਿਸੇ ਨੂੰ ਰਿਪਲੇਸ ਕੀਤਾ ਸੀਗਾ, ਮੈਂ ਉਹਨਾਂ ਦੀ ਫਸਟ ਚੋਇਸ ਨਹੀਂ ਸੀਗਾ। ਤੇ ਉਹ ਜਿਹੜਾ ਜਿਹੜੇ ਮੁੰਡੇ ਦਾ ਵੀ ਜਿਹਨੂੰ ਮੈਂ ਰਿਪਲੇਸ ਕੀਤਾ ਸੀ ਉਹਦਾ ਇੰਨਾ ਟਰੈਕ ਹੈ ਨਹੀਂ ਸੀ ਪਹਿਲਾਂ ਫਿਲਮ 'ਚ, ਫਿਰ ਜਦੋਂ ਮੈਂ ਆਇਆ ਤਾਂ ਉਹਨਾਂ ਨੇ ਫਿਰ ਦੁਬਾਰਾ ਉਹਦਾ ਟਰੈਕ ਵੀ ਲਿਖਿਆ ਵਧਾ ਕੇ, ਤੇ ਫਿਰ ਮੈਨੂੰ ਹਿਰਨ ਵੀ ਮਿਲੀ ਹਨਾ। ਤੇ ਪਹਿਲਾਂ ਪਹਿਲਾਂ ਮੈਨੂੰ ਲੱਗਦਾ ਸੀਗਾ ਕਿ ਯਾਰ ਵੀ ਮੈਂ ਪੰਗਾ ਲੈ ਲਿਆ ਹਨਾ, ਕਿ ਮੇਕਅਪ ਕਰਾਉਣਾ ਇੰਨੇ ਦੋ ਦੋ ਘੰਟੇ ਬੈਠ ਕੇ ਹਨਾ। ਤੇ ਫਿਰ ਸਾਰੇ ਪਹਿਲਾਂ ਤਾਂ ਇਹ ਮੇਰੇ ਨਾਲ ਦੇ ਜੱਸੀ ਤੇ ਆਪਣਾ ਯੁਵਰਾਜ ਹੁੰਦਾ ਸੀ, ਬਿੰਨੂ ਭਾਜੀ ਹੁੰਦੇ ਸੀਗੇ, ਇਹ ਬਹੁਤ ਟਰੋਲ ਕਰਦੇ ਸੀਗੇ ਸੈੱਟ ਤੇ ਹਨਾ, ਕਿ ਜਦੋਂ ਕੁੜੀ ਬਣ ਜਾਂਦਾ ਸੀਗਾ ਤੇ ਪੂਰਾ ਇਹਨਾਂ ਨੇ ਆਪਣਾ ਤਬਾ ਲਾਇਆ ਮੇਰੇ ਤੇ ਹਨਾ। ਤੇ ਫਿਰ ਮੈਨੂੰ ਇਹੀ ਸੀਗਾ ਕਿ ਯਾਰ ਵੀ ਹਿੰਦੀ ਸਿਨੇਮੇ ਦੇ ਵਿੱਚ ਤਾਂ ਸਮੇਂ ਸਮੇਂ ਤੇ ਬਹੁਤ ਵੱਡੇ ਵੱਡੇ ਕਲਾਕਾਰਾਂ ਨੇ ਵੀ ਫੀਮੇਲ ਦੇ ਕਰੈਕਟਰ ਕੀਤੇ। ਆਪਾਂ ਕਪਿਲ ਭਾਜੀ ਦਾ ਸ਼ੋਅ ਦੇਖਿਓ, ਉਹਦੇ ਵਿੱਚ ਸਾਰੇ ਆਰਟਿਸਟ ਜੋ ਇੰਨੇ ਬਾ ਕਮਾਲ ਐਕਟਰ ਨੇ ਸਾਰੇ ਉਹ ਫੀਮੇਲ ਦਾ ਕਰੈਕਟਰ ਕਰਦੇ ਆ, ਤੇ ਲੋਕੀ ਉਹਨਾਂ ਨੂੰ ਬੜਾ ਪੋਜ਼ਿਟਿਵ ਲੈ ਲੈਂਦੇ ਆ, ਕੋਈ ਚੱਕਰ ਨਹੀਂ ਗਾ ਕਿ ਉਹਨਾਂ ਨੂੰ ਲੱਗਦਾ ਕਿ ਇਹਨਾਂ ਦੀ ਜੌਬ ਹੈ। ਤੇ ਵੀ ਇੱਕ ਜਿਹੜਾ ਐਕਟਰ ਆ ਉਹ ਕੋਈ ਵੀ ਕਰੈਕਟਰ ਚੇਂਜ ਕਰ ਸਕਦਾ ਆਪਣੇ ਹਰ ਪ੍ਰੋਜੈਕਟ ਦੇ ਵਿੱਚ ਹਨਾ। ਪਰ ਜਦੋਂ ਪੰਜਾਬ ਦੇ ਉੱਪਰ ਗੱਲ ਆ ਜਾਂਦੀ ਹੈ ਤਾਂ ਫਿਰ ਕਈ ਵਾਰੀ ਹੋ ਜਾਂਦਾ ਕਿ ਯਾਰ ਵੀ ਇਹ ਤਾਂ ਇਹ ਕਾਹਦੇ ਕੁੜੀ ਬਣ ਗਿਆ ਹਨਾ ਹਨਾ। ਤਾਂ ਫਿਰ ਮੈਨੂੰ ਸੀਗਾ ਕਿ ਯਾਰ ਪਤਾ ਨਹੀਂ ਕਿੱਦਾਂ ਪੋਜ਼ਿਟਿਵ ਲੈਣਗੇ ਕਿ ਨੈਗੇਟਿਵ। ਮੈਨੂੰ ਯਾਦ ਆ ਕਿ ਜਦੋਂ ਮੇਰੀ ਪਹਿਲੀ ਫੋਟੋ ਆਊਟ ਹੋਈ ਸੀਗੀ ਕਿਸੇ ਨੇ ਪਾਤੀ ਸੀਗੀ ਸੈੱਟ ਤੋਂ ਖਿੱਚ ਕੇ, ਤਾਂ ਬੜੇ ਚੰਗੇ ਮਾੜੇ ਕਮੈਂਟ ਆਏ ਸੀ, ਟਰੋਲ ਟਰੂਲ ਹੋਇਆ ਬੜਾ, ਮੈਨੂੰ ਬੜਾ ਦੁੱਖ ਲੱਗਿਆ ਹਨਾ। ਮੈਂ ਕਿਹਾ ਯਾਰ ਵੀ ਇਹ ਸਮਝ ਨਹੀਂ ਰਹੇ ਹੈਗੇ ਲੋਕੀ ਵੀ ਮੈਂ ਹੁਣ ਜੇ ਫਿਲਮ ਦੇ ਵਿੱਚ ਕੁੜੀ ਬਣ ਗਿਆ ਤਾਂ ਮੈਂ ਕੁੜੀ ਥੋੜੀ ਨਾ ਹੋ ਗਿਆ ਹਨਾ, ਮੇਰਾ ਕੰਮ ਆ ਯਾਰ ਵੀ ਤੁਸੀਂ ਦੇਖੋ ਇੰਜੋਏ ਕਰੋ ਹਨਾ, ਫਨੀ ਫਿਲਮ ਆ। ਤੇ ਉਦੋਂ ਉਹੀ ਗੱਲ ਹੈ ਕਿ ਉਦੋਂ ਅਸੀਂ ਨਵੇਂ ਨਵੇਂ ਸੀ, ਇੰਨਾ ਐਕਸਪੋਜ਼ਰ ਨਹੀਂ ਸੀਗਾ, ਚੀਜ਼ਾਂ ਨੂੰ ਡੀਲ ਕਰਨਾ ਨਹੀਂ ਸੀ ਆਉਂਦਾ, ਟ੍ਰੋਲਿੰਗ ਨੂੰ ਤਾਂ ਬਿਲਕੁਲ ਹੀ ਨਹੀਂ ਸੀ ਆਉਂਦਾ। ਪਰ ਫਿਰ ਵੀ ਮੈਂ ਕਦੇ ਰਿਐਕਟ ਨਹੀਂ ਕੀਤਾ ਹੈਗਾ ਸੋਸ਼ਲ ਮੀਡੀਆ ਵਗੈਰਾ ਤੇ, ਜੇ ਮੈਨੂੰ ਕਦੇ ਕੁਝ ਬੁਰਾ ਵੀ ਲੱਗਦਾ। ਪਰ ਹੁਣ ਤਾਂ ਇਟਸ ਓਕੇ, ਮੈਨੂੰ ਲੱਗਦਾ ਹੁਣ ਲੋਕਾਂ ਦਾ ਵੀ ਮਾਈਂਡਸੈਟ ਆ ਜਿਹੜਾ ਬਹੁਤ ਚੇਂਜ ਹੋ ਗਿਆ। ਜਿਹੜੇ ਆਹ OTT ਪਲੇਟਫਾਰਮਸ ਆ ਗਏ ਉਹਨਾਂ ਦੇ ਉੱਪਰ ਵੈਬ ਸੀਰੀਜ਼ ਵਗੈਰਾ ਦੇਖ ਕੇ ਹਨਾ, ਕਾਫੀ ਚੀਜ਼ਾਂ ਨੂੰ ਲੈ ਕੇ ਲੋਕਾਂ ਦੀ ਸੋਚ ਆ ਜਿਹੜੀ ਬਹੁਤ ਓਪਨ ਹੋ ਗਈ ਆ, ਮੈਨੂੰ ਲੱਗਦਾ ਇੱਦਾਂ। ਤੇ ਪਰ ਉਹੀ ਹੈ ਕਿ ਜੇ ਹੁਣ ਕੱਲ ਨੂੰ ਜਿੱਦਾਂ ਜੇ ਪੰਜਾਬ ਦੇ ਵਿੱਚ ਕੋਈ ਵੈਬ ਸੀਰੀਜ਼ ਬਣਦੀ ਹੈ ਉਹਦੇ ਵਿੱਚ ਆਪਾਂ ਉਹ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰੀਏ ਜਿਹੜੀਆਂ ਆਲਰੇਡੀ ਸਾਰੇ ਪੰਜਾਬ ਦੇ ਜਿਹੜੇ ਲੋਕੀ OTT ਦੇਖਦੇ ਆ ਦੇਖ ਚੁੱਕੇ ਆ, ਤਾਂ ਉਹ ਪੰਜਾਬੀ ਵੈਬ ਸੀਰੀਜ਼ ਨੂੰ ਡਿਫਰੈਂਟ ਰਿਐਕਟ ਕਰਨਗੇ। ਯਾ ਡੈਫੀਨਿਟਲੀ ਯਾ, ਉਹਨਾਂ ਨੇ ਕਹਿਣਾ ਕਿ ਹਾਂ ਉੱਥੇ ਜਾ ਕੇ ਕਰ ਲਓ, ਐਮਾਜ਼ਾਨ ਜਾਂ ਨੈਟਫਲਿਕਸ ਦੀ ਕੋਈ ਵੈਬ ਸੀਰੀਜ਼ ਤੁਸੀਂ ਕਰ ਰਹੇ ਹੋ ਉਹ 'ਚ ਕੁਛ ਵੀ ਕਰੋ, ਉਹ 'ਚ ਤੁਸੀਂ ਇੰਟੀਮੇਟ ਹੋਣਾ ਹੋ ਜਾਓ, ਗਾਲਾਂ ਕੱਢਣੀਆਂ ਕੱਢੋ, ਕੁਛ ਵੀ ਮਤਲਬ ਹਨਾ ਤੁਸੀਂ ਲਿਬਰਟੀ ਲੈ ਸਕਦੇ ਹੋ ਐਜ਼ ਐਨ ਆਰਟਿਸਟ। ਪੰਜਾਬੀ 'ਚ ਨਹੀਂ ਤੁਸੀਂ ਕਰ ਸਕਦੇ ਹੈਗੇ, ਪਤਾ ਨਹੀਂ ਮੈਨੂੰ ਕਿਉਂ ਲੱਗਦਾ ਕਿ ਇਹ ਚੀਜ਼ ਥੋੜੀ ਚੇਂਜ ਹੋਣੀ ਚਾਹੀਦੀ ਹੈ। ਯਾ ਤੁਸੀਂ ਇੱਕ ਆਰਟਿਸਟ ਨੂੰ ਥੋੜੀ ਲਿਬਰਟੀ ਹੋਣੀ ਚਾਹੀਦੀ ਹੈ। ਹਾਂਜੀ ਯਾ, ਮੂਵੀਜ਼ ਦੇ ਵਿੱਚ ਬਹੁਤ ਕੰਮ ਕੀਤਾ ਹੈ ਤੁਸੀਂ, ਯੂ ਨੋ ਇੰਡੀਵਿਜੂਅਲ ਮੂਵੀਜ਼ ਵੀ ਬਹੁਤ ਆਈਆਂ ਨੇ ਐਂਡ ਹੁਣ ਇਨ ਟਰਮਸ ਆਫ ਯੂ ਨੋ ਆਪਣਾ ਪੰਜਾਬੀ ਸਿਨੇਮਾ ਕਿੱਥੇ ਜਾ ਰਿਹਾ ਹੈ, ਕਿਉਂਕਿ ਕਿਤੇ ਨਾ ਕਿਤੇ ਇਹ ਫੀਲ ਹੋ ਰਿਹਾ ਸੀਗਾ ਵਿੱਚ ਜੇ ਕਿ ਕੋਮਿਕ ਮੂਵੀਜ਼ ਥੋੜੀਆਂ ਜ਼ਿਆਦਾ ਆ ਰਹੀਆਂ ਸੀਗੀਆਂ, ਫਨੀ ਮੂਵੀਜ਼ ਉਹੀ ਸੇਮ ਕਾਇੰਡ ਆਫ ਸਕ੍ਰਿਪਟ, ਥੋੜਾ ਬਹੁਤ ਚੇਂਜਿਸ ਆ ਜਾਂਦੀਆਂ ਸੀਗੀਆਂ, ਸੀਰੀਅਸ ਟੋਪਿਕਸ ਜਾਂ ਫਿਰ ਲਵ ਸਟੋਰੀਜ਼ ਕੁਛ ਇੰਨਾ ਡਿਫਰੈਂਟ ਜੋਨਰ ਦੇ ਵਿੱਚ ਬਹੁਤ ਘੱਟ ਐਕਸਪੈਰੀਮੈਂਟ ਕੀਤਾ ਜਾਂਦਾ ਸੀ। ਹੁਣ ਥੋੜਾ ਜਿਹਾ ਪਿਛਲੇ ਸਾਲ ਤੋਂ ਲੈ ਕੇ ਥੋੜਾ ਜਿਹਾ ਪ੍ਰੋਡਕਸ਼ਨ ਦੇ ਵਿੱਚ ਚੇਂਜਿਸ ਆਈਆਂ ਨੇ, ਬਟ ਕੀ ਇਹ ਚੇਂਜਿਸ ਰਹਿਣਗੀਆਂ ਜਾਂ ਫਿਰ ਆਪਾਂ ਕੋਮਿਕ ਦੇ ਵਿੱਚ ਹੀ ਵਾਪਸ ਚਲ ਜਾਵਾਂਗੇ? ਨਹੀਂ ਜੀ, ਮੈਨੂੰ ਲੱਗਦਾ ਕਿ ਆਪਣੀ ਪੰਜਾਬੀ ਸਿਨੇਮੇ ਨੇ ਵੀ ਤੇ ਸਾਡੀ ਜਿਹੜੀ ਇੰਡਸਟਰੀ ਆ ਉਹਦੇ ਵਿੱਚ ਵੀ ਬਹੁਤ ਪੋਜ਼ਿਟਿਵ ਜਿਹੜੇ ਚੇਂਜ ਆਏ ਆ, ਤੇ ਲੋਕਾਂ ਦਾ ਜਿੱਦਾਂ ਮਾਈਂਡਸੈਟ, ਮੈਂ ਤੁਹਾਨੂੰ ਕਹਿ ਰਿਹਾ ਕਿ ਇਹ ਵੀ ਬਹੁਤ ਡਰਮੈਟਿਕਲੀ ਮਤਲਬ ਚੇਂਜ ਹੋਇਆ ਫਿਲਮਾਂ ਨੂੰ ਲੈ ਕੇ। ਤਾਂ ਜਿੱਦਾਂ ਜਦੋਂ ਬਹੁਤ ਜ਼ਿਆਦਾ ਪੀਕ ਸੀਗਾ ਕਾਮੇਡੀ ਫਿਲਮਾਂ ਦਾ, ਉਦੋਂ ਅਰਦਾਸ ਵਰਗੀ ਫਿਲਮ ਦਾ ਚੱਲਣਾ ਇਸ ਗੱਲ ਦਾ ਸਬੂਤ ਸੀ ਹਨਾ। ਫਿਰ ਉਸ ਤੋਂ ਬਾਅਦ ਅਰਦਾਸ ਕਰਾਂ ਵੀ ਜਿਹੜੀ ਸੀਗੀ ਫਿਲਮ ਚੱਲੀ ਆ, ਹੋਰ ਕਾਫੀ ਫਿਲਮਾਂ ਜਿੱਦਾਂ ਪੰਜਾਬ 1984 ਸੀਗੀ ਜਾਂ ਜਿਹੜੀਆਂ ਮਤਲਬ ਕਈ ਵਾਰੀ ਜਿਹੜੇ ਪ੍ਰੋਡਿਊਸਰ ਡਾਇਰੈਕਟਰ ਹੁੰਦੇ ਆ, ਖਾਸ ਕਰਕੇ ਮੈਂ ਕਹੂੰਗਾ ਕਿ ਪ੍ਰੋਡਿਊਸਰ, ਕਿ ਆਡੀਅੰਸ ਨੂੰ ਨਾ ਉਹ ਅੰਡਰਐਸਟੀਮੇਟ ਕਰ ਦਿੰਦੇ ਕਿ ਨਹੀਂ ਯਾਰ ਆਪਣੇ ਲੋਕਾਂ ਨੇ ਆਹ ਫਿਲਮ ਦੇਖਣੀ ਨਹੀਂ, ਇਹਨੂੰ ਪਸੰਦ ਨਹੀਂ ਕਰਨਾ। ਜੇ ਤੁਸੀਂ ਚੰਗੀ ਚੀਜ਼ ਬਣਾਓਗੇ, ਤਾਂ ਮੈਂ ਜਿੱਦਾਂ ਰਾਣਾ ਭਾਜੀ ਦੇ ਹਵਾਲੇ ਤੋਂ ਗੱਲ ਕਹਿ ਰਿਹਾ, ਰਾਣਾ ਰਣਵੀਰ ਭਾਜੀ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਕਹੀ ਸੀ ਕਿ ਲੋਕੀ ਤਿਆਰ ਨੇ, ਤੁਸੀਂ ਚੰਗਾ ਕੰਟੈਂਟ ਬਣਾਓ ਤਾਂ ਲੋਕੀ ਜ਼ਰੂਰ ਦੇਖਣਗੇ, ਜੇ ਤੁਸੀਂ ਉਹਨਾਂ ਨਾਲ ਰਿਲੇਟ ਕਰਦੀ ਕੋਈ ਚੀਜ਼ ਜਾਂ ਉਹਨਾਂ ਦੇ ਫੈਮਿਲੀ ਦੇ ਦੇਖਣ ਵਾਲੀ ਕੋਈ ਚੀਜ਼ ਬਣਾਓਗੇ ਤਾਂ ਲੋਕੀ ਜ਼ਰੂਰ ਦੇਖਣਗੇ ਹਨਾ। ਤੇ ਉਹਦਾ ਜਿਵੇਂ ਇੱਕੋ ਜਿਹੀਆਂ ਫਿਲਮਾਂ ਬਣਨ ਦਾ ਜਾਂ ਇੱਕੋ ਜਿਹੇ ਗਾਣੇ ਬਣਨ ਦਾ ਇਹੀ ਕਾਰਨ ਹੁੰਦਾ ਕਿ ਜਿਹੜੇ ਜਿਹੜੇ ਲੋਕੀ ਫਿਲਮ ਮੇਕਿੰਗ ਨੂੰ ਪਿਆਰ ਨਹੀਂ ਕਰਦੇ ਨਾ, ਜਿਨ੍ਹਾਂ ਦਾ ਪੈਸ਼ਨ ਨਹੀਂ ਹੈਗਾ ਫਿਲਮਾਂ ਬਣਾਉਣਾ, ਜਦੋਂ ਉਹ ਇਸ ਲਾਈਨ ਦੇ ਵਿੱਚ ਆ ਜਾਂਦੇ, ਜਿਹੜੇ ਪਹਿਲਾਂ ਪੇਪਰ ਦੇ ਉੱਪਰ ਦੇਖਦੇ ਆ ਕਿ ਯਾਰ ਫਲਾਨਾ ਪੁੰਡਾ ਲੈ ਲਓ, ਇਹਦੇ ਗਾਣੇ ਵਧੀਆ ਚੱਲ ਰਹੇ ਆ ਹਨਾ, ਇਹ ਇੰਨੇ ਪੈਸੇ ਲੈ ਲੂਗਾ, ਹੀਰੋਇਨ ਇੰਨੇ ਪੈਸੇ ਲੈ ਲੂਗੀ, ਫਲਾਨੀ ਕੰਟਰੀ ਚੱਲਦੇ ਉੱਥੇ ਇੰਨੀ ਸਬਸਿਡੀ ਮਿਲ ਜੂਗੀ ਹਨਾ, ਤਾਂ ਉਹ ਔਨ ਪੇਪਰ ਫਿਲਮ ਬਣਾਉਂਦੇ ਆ ਪਹਿਲਾਂ ਪਹਿਲਾਂ ਹੀ ਆਪਣੇ ਜੋੜ ਘਟਾਓ ਕਰਕੇ। ਉਹਨਾਂ ਨੂੰ ਫਿਰ ਕੰਟੈਂਟ ਦਾ ਕੋਈ ਮਤਲਬ ਨਹੀਂ ਹੁੰਦਾ, ਉਹਨਾਂ ਨੂੰ ਹੁੰਦਾ ਕਿ ਪੈਸੇ ਰਿਕਵਰ
ਆਪਾਂ ਨੂੰ ਨਹੀਂ ਪਤਾ ਕਿ ਫਲਾਣੇ ਦਾ ਕਰੀਅਰ ਖਰਾਬ ਹੁੰਦਾ, ਕਿਸੇ ਦਾ ਬਣਦਾ, ਕੋਈ ਲੈਣਾ ਦੇਣਾ ਨਹੀਂ ਹੈਗਾ। ਸੋ ਉਹ ਲੋਕੀ ਫਿਰ ਜਦੋਂ ਇੱਕ ਕਾਮੇਡੀ ਫਿਲਮ ਚੱਲਦੀ ਹੈ ਤਾਂ ਫਿਰ ਉਹਨਾਂ ਨੂੰ ਹੁੰਦਾ ਕਿ ਹੁਣ ਕਾਮੇਡੀ ਦਾ ਟਾਈਮ ਹੈ, ਕਾਮੇਡੀ ਬਣਾਓ ਸਾਰੇ। ਤਾਂ ਫਿਰ ਉਹ ਚੀਜ਼ਾਂ ਇੱਕ ਅੱਧੀ ਵਾਰੀ ਵਰਕ ਕਰਦੇ, ਜਦੋਂ ਆਪਾਂ ਕਿਸੇ ਦੀ ਰੀਸਟ ਕਰਦੇ ਹਾਂ ਫਿਰ ਕੰਮ ਵਧੀਆ ਨਹੀਂ ਹੁੰਦਾ ਹੈਗਾ। वेरी इंटरेस्टिंग, वेरी वेरी इंटरेस्टिंग. पोस्टी फिल्म आ रही है, बहुत वक्री किस्म दी मूवी लग रही है. जी जी ट्रेलर ऑफ कोर्स रिलीज हो गया सीगा, रिलीज जी डेट भी सेट सीगी, हालातां दे करके ऑब्वियसली उनु पोस्टपोन किया गया. थोड़ा हाँ जी कैरेक्टर भी सामने आया है. जी पोस्टी फिल्म क्यों वक्री है ते क्यों सब देखण जान, की कुछ नवा आ रहा है उस मूवी दे विच? ਇਹ ਨਾ ਮੈਂ ਛੋਟੇ ਹੁੰਦੇ ਤੋਂ ਸੁਣਦੇ ਆਉਣਾ ਕਿ ਜਦੋਂ ਵੀ ਕਿਸੇ ਦੀ ਫਿਲਮ ਆਉਣੀ ਹੁੰਦੀ ਹੈ ਤਾਂ ਟੈਗ ਲਾਈਨ ਹੁੰਦੀ ਹੈ ਕਿ ਸਾਡੀ ਫਿਲਮ ਨਾ ਕੁਛ ਹਟਕੇ ਆ, ਕੁਛ ਵੱਖਰੀ ਆ, ਇਹਦੇ ਵਿੱਚ ਕੁਛ ਨਵਾਂ ਹੈ ਨਾ। ਤੇ ਉਹ ਕਈ ਵਾਰੀ ਨਹੀਂ ਹੁੰਦਾ ਹੈ ਨਾ। ਅਸੀਂ ਵੀ ਆਪਣੀ ਕਈ ਫਿਲਮਾਂ ਦੀ ਇਦਾਂ ਕਹਿ ਕੇ ਪ੍ਰਮੋਸ਼ਨ ਕੀਤੀ ਹੈ ਕਿ ਜਿਹੜੀਆਂ ਨਹੀਂ ਹੁੰਦੀਆਂ ਸੀਗੀਆਂ, ਪਤਾ ਹੁੰਦਾ ਸੀ। ਪਰ ਪੋਸਟੀ ਸੱਚੀ ਬਹੁਤ ਬਹੁਤ ਜ਼ਿਆਦਾ ਡਿਫਰੈਂਟ ਫਿਲਮ ਆ। ਤੇ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਆ ਕਿ ਇਹਦਾ ਜਿਹੜਾ ਸਬਜੈਕਟ ਆ ਬਹੁਤ ਸੋਲਿਡ ਆ, ਤੇ ਸਬਜੈਕਟ ਹੀ ਹੀਰੋ ਆ ਇਹਦੇ ਵਿੱਚ। ਤੁਹਾਨੂੰ ਮਤਲਬ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਫਲਾਨਾ ਬੰਦਾ ਹੀਰੋ ਸੀ, ਫਲਾਨਾ ਕੁੜੀ ਹੀਰੋਇਨ ਸੀ, ਹੈ ਨਾ। ਤਾਂ ਜਿਹੜੇ ਕਿਰਦਾਰ ਆ ਬਹੁਤ ਸਟਰੋਂਗ ਆ, ਕਿਉਂਕਿ ਰਾਣਾ ਭਾਜੀ ਦੀ, ਰਾਣਾ ਰਣਵੀਰ ਜੀ ਦੀ ਇਹ ਖਾਸੀਅਤ ਆ ਕਿ ਉਹ ਆਪਣੇ ਕਰੈਕਟਰਸ ਦੇ ਉੱਪਰ ਬਹੁਤ ਕੰਮ ਕਰਦੇ ਡਿਟੇਲ ਦੇ ਵਿੱਚ, ਹੈ ਨਾ। ਤਾਂ ਫਿਲਮ ਜਿਹੜੀ ਪੰਜਾਬ ਦੇ ਕਾਫੀ ਚਲੰਤ ਮਾਮਲਿਆਂ ਨੂੰ ਲੈ ਕੇ ਆ, ਜਿਹੜੇ ਕਾਫੀ ਇਦਾਂ ਦੇ ਸਵਾਲ ਜਿਹੜੇ ਆਪਾਂ ਸਾਰੇ ਚਾਹੁੰਦੇ ਹਾਂ ਕਿ ਕੋਈ ਉਠਾਵੇ, ਕੋਈ ਫਿਲਮ ਮੇਕਰ ਜਾਂ ਕੋਈ ਗਾਉਣ ਵਾਲਾ, ਹੈ ਨਾ। ਤਾਂ ਉਹ ਸਵਾਲਾਂ ਨੂੰ ਸਾਹਮਣੇ ਲੈ ਕੇ ਆਉਂਦੀ ਹੈ, ਤੇ ਨਾਲ ਦੀ ਨਾਲ ਇੰਟਰਟੇਨਮੈਂਟ ਵੀ ਬਹੁਤ ਵਧੀਆ ਹੈਗਾ ਉਹਦੇ ਵਿੱਚ। ਤੁਹਾਨੂੰ ਹੱਸਦੇ ਹੱਸਦੇ ਤੁਹਾਡੀਆਂ ਜਿਹੜੀਆਂ ਪ੍ਰੋਬਲਮਸ ਆ ਆਪਣੀ ਸਟੇਟ ਦੀਆਂ, ਤੇ ਉਹ ਦੇਖਣ ਨੂੰ ਮਿਲਦੀਆਂ, ਹੈ ਨਾ। ਉਹਦੇ ਵਿੱਚ ਮੈਂ ਇੱਕ ਗਾਣਾ ਵੀ ਲਿਖਿਆ ਸੀਗਾ, ਮੈਂ ਗੱਭਰੂ ਦੇਸ਼ ਪੰਜਾਬ ਦਾ, ਹੈ ਨਾ, ਮੇਰੇ ਹੱਥ 'ਚ ਆਈ ਫੋਨ, ਮੈਨੂੰ ਡਾਟਾ ਦਿੰਦੇ ਰੱਜ ਕੇ ਤਾਂ ਹੀ ਝੁਕੀ ਰਹਿੰਦੀ ਆ ਧੌਣ। ਸੋ ਉਹ ਗਾਣਾ ਮੈਂ ਅਲੱਗ ਤੋਂ ਲਿਖਿਆ ਸੀ, ਤੇ ਰਾਣਾ ਭਾਜੀ ਨੇ ਸੁਣਿਆ, ਕਹਿੰਦੇ ਆਪਣੀ ਫਿਲਮ ਨਾਲ ਬਹੁਤ ਜਾਂਦਾ, ਫਿਰ ਅਸੀਂ ਫਿਲਮ ਦੇ ਵਿੱਚ ਵੀ ਜਿਹੜਾ ਹੈਗਾ ਯੂਜ਼ ਕੀਤਾ, ਹੈ ਨਾ। ਤਾਂ ਪੋਸਟੀ ਮੇਰੇ ਕੋਲੇ ਪਈ ਆ, ਮੈਂ ਅਸੀਂ ਲੋਕਡਾਊਨ ਦੇ ਵਿੱਚ ਸਾਰਿਆਂ ਨੇ ਇਕੱਠੇ ਬੈਠ ਕੇ ਦੇਖੀ, ਹੈ ਨਾ। ਮੈਂ ਗਿੱਪੀ ਵੀਰੇ ਤੋਂ ਰਿਕੁਐਸਟ ਕਰਕੇ ਲਿਆ ਸੀਗਾ, ਫਸਟ ਕਾਪੀ ਸੀ ਰੈਡੀ। ਤਾਂ ਮਤਲਬ ਉਹਦਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਇੰਪੈਕਟ ਪੈਂਦਾ ਕਿ ਜਦੋਂ ਫਿਲਮ ਖਤਮ ਹੋ ਜਾਂਦੀ ਹੈ ਤਾਂ 15-20 ਮਿੰਟ ਕੋਈ ਕਿਸੇ ਨਾਲ ਗੱਲ ਨਹੀਂ ਕਰਦਾ। ओके हाँ इंटरेस्टिंग। जी ਹੁਣ ਪਤਾ ਹੈ ਕਿ जी ਕਦੋਂ ਕਦੋਂ ਰਿਲੀਜ਼ ਹੋਵੇਗੀ, ਕੁਝ ਥੋੜਾ ਬਹੁਤ ਆਈਡੀਆ ਹੈ? ਨਹੀਂ ਰਾਜ, ਮੈਨੂੰ ਕੁਝ ਨਹੀਂ ਪਤਾ ਹੈਗਾ। ਮੈਂ ਪੁੱਛਿਆ ਸੀਗਾ ਸਾਰੇ ਸੀਨੀਅਰਸ ਤੋਂ, ਕਹਿੰਦੇ ਹਲੇ ਕੋਈ ਗਾਈਡਲਾਈਨਸ ਨਹੀਂ ਆਈਆਂ ਕਿ ਹਲੇ। ਪਹਿਲਾਂ ਤਾਂ ਆਪਾਂ ਸਾਰੇ ਅਸੀਂ ਇਹੀ ਚਾਹੁੰਦੇ ਹਾਂ ਕਿ ਫਿਲਮਾਂ ਨਾਲੋਂ ਜ਼ਰੂਰੀ ਆਪਣੀ ਸਾਰਿਆਂ ਦੀ ਸਿਹਤ ਆ, ਹੈ ਨਾ ਜੀ, ਸਾਡੇ ਕੰਮ ਨਾਲੋਂ ਵੀ ਜ਼ਿਆਦਾ ਜ਼ਰੂਰੀ ਕਿ ਇੱਕ ਵਾਰੀ ਸਭ ਸਾਰਾ ਕੁਝ ਨਾਰਮਲ ਹੋ ਜਾਵੇ, ਹੈ ਨਾ, ਲੋਕਾਂ ਦੇ ਦਿਲ ਦੇ ਵਿੱਚੋਂ ਡਰ ਨਿਕਲ ਜਾਵੇ, ਆਪਾਂ ਸਾਰੇ ਠੀਕ ਹੋ ਜਾਈਏ। ਫਿਰ ਉਸ ਤੋਂ ਬਾਅਦ ਜਦੋਂ ਥੀਏਟਰਸ ਖੁੱਲਣਗੇ ਤਾਂ ਫਿਰ ਦੇਖਦੇ ਕਿੰਨੀ ਰੇਸ਼ੋ ਅਲਾਓ ਕਰਦੇ ਆ ਆਡੀਅੰਸ ਨੂੰ, ਕਿੰਨੇ ਜਣੇ ਦੇਖ ਸਕਦੇ ਆ, ਕਿੰਨੇ ਲੋਕੀ ਆਉਂਦੇ ਆ, ਹੈ ਨਾ, ਕਿੰਨਾ ਲੋਕਾਂ ਦੇ ਦਿਮਾਗ ਦੇ ਵਿੱਚੋਂ ਵੀ ਡਰ ਨਿਕਲ ਪਾਉਂਦਾ ਉਸ ਚੀਜ਼ ਦਾ, ਫਿਰ ਉਹ ਹਜੇ ਕੁਛ ਨਹੀਂ ਪਤਾ ਹੈਗਾ। ਪਰ ਮੈਂ ਚਾਹੁੰਦਾ ਕਿ ਜਲਦੀ ਠੀਕ ਹੋ ਜਾਵੇ, ਕਿਉਂਕਿ ਕਾਫੀ ਜ਼ਿਆਦਾ ਫਿਲਮਾਂ ਜਿਹੜੀਆਂ ਹੈਗੀਆਂ ਲਾਈਨ ਅਪ ਹੋਈਆਂ ਪਈਆਂ, ਤੇ ਕਾਫੀ ਲੋਕਾਂ ਦਾ ਬਹੁਤ ਬਹੁਤ ਪੈਸਾ ਲੱਗਿਆ ਹੋਇਆ, ਹੈ ਨਾ। ਉਹਦੇ ਨਾਲ ਇੱਕੋ ਜਿਹੜਾ ਇੰਡਸਟਰੀ ਦਾ ਪੈਸੇ ਦਾ ਸਰਕਲ ਆ ਉਹ ਬਲੌਕ ਹੋ ਜਾਊਗਾ ਅਦਰਵਾਈਜ਼। ਬੜੀ ਇੰਟਰਸਟਿੰਗ ਗੱਲ ਚੱਲ ਰਹੀ ਸੀਗੀ ਕਿਸੇ ਪ੍ਰੋਡਿਊਸਰ ਦੇ ਨਾਲ, ਅਸੀਂ ਕੱਲ ਪਰਸੋਂ ਚ ਗੱਲ ਕਰ ਰਹੇ ਸੀਗੇ, ਤੇ ਉਹ ਕਹਿ ਰਹੇ ਜੀ ਸੀਗੇ ਕਿ ਹੁਣ ਸਿਰਫ ਕੰਮ ਆਵੇਗਾ, ਸੋ ਜਿਹੜਾ ਪ੍ਰੋਪਰ ਕੰਮ ਆ ਇੰਡਸਟਰੀ ਦੇ ਵਿੱਚ ਬਹੁਤ ਬਦਲ ਜਾਣੀ ਆ ਲੋਕਡਾਊਨ ਤੋਂ ਬਾਅਦ, ਕਿਉਂਕਿ ਜਿਹੜੇ ਐਕਚੁਅਲੀ ਪੈਸ਼ਨੇਟ ਨੇ ਕੰਮ ਬਾਰੇ, ਜਿਹੜੇ ਐਕਚੁਅਲੀ ਪੈਸਾ ਅੱਛੀਆਂ ਚੀਜ਼ਾਂ ਤੇ ਲਾਉਣਾ ਚਾਹੁੰਦੇ ਨੇ, ਉਹੀ ਚੀਜ਼ਾਂ ਰਿਲੀਜ਼ ਹੋਣਗੀਆਂ। ਕੀ ਇਹ ਗੱਲ, ਕਿੰਨਾ ਤੁਸੀਂ ਇਸ ਗੱਲ ਦੇ ਨਾਲ ਐਗਰੀ ਕਰ ਰਹੇ ਹੋ ਕਿ ਇਹ ਕੰਮ ਹੀ ਆਵੇਗਾ ਜਾਂ? ਨਹੀਂ, ਮੈਨੂੰ ਮੈਨੂੰ ਵੀ ਇਦਾਂ ਲੱਗਦਾ ਕਿ ਜਿਹੜੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜੇ ਸਿਰਫ ਬਿਜ਼ਨਸ ਲਈ ਇਸ ਲਾਈਨ ਦੇ ਵਿੱਚ ਸੀਗੇ, ਉਹ ਲੋਕੀ ਹੁਣ ਥੋੜਾ ਜਿਹਾ ਡਰਨਗੇ, ਕਿਉਂਕਿ ਪਤਾ ਨਹੀਂ ਨਾ ਕਿ ਕਿੱਦਾਂ ਦੇ ਉਹਨਾਂ ਨੂੰ ਰਿਜ਼ਲਟ ਮਿਲਣੇ ਆ, ਕਿੱਦਾਂ ਦੇ ਨਹੀਂ। ਤਾਂ ਹੁਣ ਜਿਹੜੇ ਜਿਨ੍ਹਾਂ ਦਾ ਪੈਸ਼ਨ ਆ ਫਿਲਮ ਮੇਕਿੰਗ ਬਣਾਉਣਾ, ਜਾਂ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਇਸ ਤੋਂ ਬਿਨਾਂ ਕੁਛ ਨਹੀਂ ਕਰ ਸਕਦੇ, ਅਸੀਂ ਇਸੇ ਕੰਮ ਲਈ ਜੰਮੇ ਆ, ਹੈ ਨਾ, ਤਾਂ ਜਦੋਂ ਦਿਲ ਤੋਂ ਫਿਲਮਾਂ ਬਣਾਉਣਗੇ ਤਾਂ ਫਿਰ ਕੰਮ ਫਿਲਟਰ ਹੋਊਗਾ ਬਹੁਤ, ਕਾਫੀ ਸਫਲ ਵੱਜਣਾ ਵੱਡਾ ਮੈਨੂੰ ਲੱਗਦਾ ਇੰਡਸਟਰੀ ਨੂੰ, ਵਿਚ ਇਜ਼ ਗੁੱਡ, ਇਜ਼ ਗੁੱਡ। ਓਟੀਟੀ ਪਲੇਟਫਾਰਮ ਆ ਜਾਣਗੇ ਮੈਨੂੰ ਲੱਗਦਾ ਜਲਦੀ। ਹਾਂਜੀ, ਪੰਜਾਬੀ ਦੇ। ਹਾਂਜੀ ਹਾਂਜੀ ਹਾਂਜੀ, ਇੱਕ ਇੱਕ ਵੈਬ ਸੀਰੀਜ਼ ਅਸੀਂ ਕਰ ਰਹੇ ਹਾਂ, ਮੈਂ ਹਲੇ ਉਹਨੂੰ ਅਫੀਸ਼ਲੀ ਅਨਾਊਂਸ ਨਹੀਂ ਕਰਦਾ, ਮੈਨੂੰ ਹੈਗਾ ਕਿ ਜਦੋਂ ਅਫੀਸ਼ਲੀ ਅਨਾਊਂਸ ਹੋਵੇ ਤਾਂ ਕਰਾਂਗੇ। ਤਾਂ ਉਹ ਬਹੁਤ ਵਧੀਆ, ਬੜੀ ਇੰਟਰਸਟਿੰਗ ਆ, ਕ੍ਰਾਈਮ ਨੂੰ ਲੈ ਕੇ ਆ, ਤੇ ਕਾਫੀ ਥ੍ਰਿਲਿੰਗ ਹੋਣ ਵਾਲੀ ਆ। ਵੈਰੀ ਇੰਟਰਸਟਿੰਗ, ਵੈਰੀ ਪਰ ਉਹ ਓਪਨ ਮਾਈਂਡਡ ਹੋਣਾ ਪੈਣਾ ਲੋਕਾਂ ਨੂੰ, ਫੇਰ ਨਹੀਂ ਤਾਂ ਫੇਰ ਇੱਕ ਵਾਰੀ ਮੇਰੇ ਤੇ ਟ੍ਰੋਲ ਹੋਣੇ। ਅੱਛਾ, ਓਕੇ, ਠੀਕ ਹੈ, ਥੋੜਾ ਹਾਂਜੀ, ਤੁਹਾਨੂੰ ਮੈਂ ਆਈਡੀਆ ਦਿੱਤਾ ਥੋੜਾ ਜਿਹਾ। ਹਾਂਜੀ ਹਾਂਜੀ, ਬਬਲ, ਮੈਂ ਗੱਲ ਕਰ ਰਹੀ ਸੀਗੀ ਕਿ ਯੂ نو ਤੁਸੀਂ ਖੁਦ ਕੰਮ ਕਰਦੇ ਹੋ, ਕਦੇ ਸੋਚਿਆ ਹੈ ਕਿ ਤੁਸੀਂ ਪ੍ਰੋਡਿਊਸ ਕਰਨਾ ਚਾਹੁੰਦੇ ਹੋ ਮੂਵੀ ਜਾਂ? ਮੇਰੇ ਚ ਨਾ ਰਿਸਕ ਲੈਣ ਦੀ ਜਿਹੜੀ ਕੈਪੇਬਿਲਿਟੀ ਬਹੁਤ ਘੱਟ ਆ, ਮੈਨੂੰ ਹੁੰਦਾ ਕਿ ਯਾਰ ਜੋ ਚੱਲ ਰਿਹਾ ਬੜਾ ਵਧੀਆ, ਸਮੂਥ ਜਿਹਾ, ਸੈਟਲ ਜਿਹਾ, ਮੈਂ ਲੇਜ਼ੀ ਜਿਹਾ ਬੰਦਾ ਬਹੁਤ, ਹੈ ਨਾ। ਮੈਨੂੰ ਲੱਗਾ ਠੀਕ ਹੈ ਯਾਰ, ਜੇ ਕੋਈ ਤੁਹਾਨੂੰ ਪੈਸੇ ਦੇ ਰਿਹਾ ਤਾਂ ਤੁਸੀਂ ਕਿਉਂ ਪੰਗਾ ਲੈਣਾ। ਬਟ ਆਈ ਡੋਨਟ ਨੋ, ਜੇ ਇਨ ਫਿਊਚਰ ਕਦੇ ਮੈਨੂੰ ਲੱਗਿਆ ਕਿ ਮੇਰੇ ਕੋਲੇ ਬਹੁਤ ਜ਼ਿਆਦਾ ਇੱਦਾਂ ਹੈਗੇ ਰਿਸਕ ਲੈਣ ਲਈ ਪੈਸੇ,
तो फिर मैं बनाऊंगा। हाँ पर फिर बहुत आर्टिस्टिक अपने वालों चीज बनाने की कोशिश करूंगा, ये नहीं कि ऑन पेपर नहीं बनावांगे फिल्म। सोचा हुआ फिर है या कुछ दिमाग दे विच जे कभी भी मौका मिले तो मैं एहो जी मूवी दे विच पार्ट करना चाहना है या फिर एहो जी मूवी मैं प्रोड्यूस करना चाहना है। नहीं प्रोड्यूस नहीं मैं सोचा, पर मैनू ऑब्वियसली हुंदा कि मैं इदां दा काम करां जिहदे लई मैनू मेहनत करनी पवे, जिहदे लई मेरी कीती हुई स्ट्रगल लोकां नू दिखे है ना, ते अप्रिशिएट करन। जिदां माँ फिल्म आउणी है ना जी, इस मदर्स डे ते रिलीज होनी सीगी, तां बहुत वड्डे स्केल दी बहुत वड्डी फिल्म है ना जी, ते आई एम वेरी लक्की कि मैं उहदा पार्ट मैनू बनन दा मौका मिलिया है ना जी। ते बहुत वड्डे वड्डे आर्टिस्ट ने, बलजीत सिंह देव भाजी ने वो फिल्म डायरेक्ट कीती है, गिप्पी वीर होना ने लिखी है, ते सॉरी राणा भाजी ने लिखी है, गिप्पी वीर होना ने प्रोड्यूस कीती है हंबल दे जी मैनर जी नू। जी ਤੇ ਉਹਦੇ ਵਿੱਚ ਮੈਂ ਇੱਕ ਅਥਲੀਟ ਦਾ ਕਰੈਕਟਰ ਕਰ ਰਿਹਾ ਹਾਂ ਨਾ, ਮਤਲਬ ਜਿਹੜਾ ਮੇਲ ਲੀਡ ਆ ਮੇਰਾ ਕਰੈਕਟਰ ਆ ਤਕਦੀਰ ਦਾ, ਤੇ ਉਹਦੇ ਲਈ ਮੈਨੂੰ ਕਾਫੀ ਟਰਾਂਸਫਾਰਮ ਕਰਨਾ ਪਿਆ। ਮੈਂ ਮਹੀਨਾ ਡੇਢ ਮਹੀਨਾ ਬਹੁਤ ਆਪਣੇ ਸਰੀਰ ਨਾਲ ਧੱਕਾ ਕੀਤਾ, ਤਾਂ ਉਹ ਫਿਲਮ ਮੈਨੂੰ ਲੱਗਦਾ ਕਿ ਜਦੋਂ ਆਊਗੀ ਤਾਂ ਉਹ ਸਾਰੀਆਂ ਦੀ ਫੈਮਿਲੀਜ਼ ਨਾਲ ਇੱਕਦਮ ਕਨੈਕਟ ਹੋਣ ਵਾਲੀ ਫਿਲਮ ਆ ਨਾ, ਤਾਂ ਉਹ ਜਿੱਦਾਂ ਲਾ ਲਓ ਓਕੇ ਕਿ ਅਰਦਾਸ ਹੈ, ਅਰਦਾਸ ਕਰਾਂ ਦੀ ਲੀਗ ਦੀ ਫਿਲਮ ਆ ਉਹ। ਯਾ ਹਾਂਜੀ, ਤਾਂ ਉਦਾਂ ਉਦਾਂ ਆਈਸ਼ਾ ਦਾ ਮੈਨੂੰ ਹੈਗਾ ਹਮਦ ਕਿ ਮੈਂ ਤੋ ਹੋਰ ਉਦਾਂ ਦਾ ਅੱਗੇ ਵੀ ਉਦਾਂ ਦਾ ਕੰਮ ਕਰਾਂ। ਹਾਂਜੀ That's very very nice. हम तो तू कभी सानू शिकायत नहीं है कि उन्होंने हर एक प्रोजेक्ट पे बहुत ज्यादा मेहनत लगती है पर जी, हर बिकॉज एक कलाकार भी बहुत उन्होंने ज्यादा मेहनत कर रहा। हाँ जी, क्योंकि हम्बल दा जिहड़ा तुरा जिहनूं आपां कह सकदे हां ना, तां गिप्पी वीरा उह आप बहुत प्यार करदे सिनेमा नूं ते फिल्म मेकिंग नूं, जिद्दां मैं कहा सी हुण जिद्दां जिद्दां उन्हां दे नाल सारे जणे जुड़े भी होए आ, चाहे प्रिंस कमलजीत वीरा डायलॉग्स लिखदा, राणा भाजी है ना डायलॉग्स ते फिल्म स्क्रिप्ट लिखदे, एक्टर्स ने बलजीत भाजी ने, मनीष भट्ट भाजी, जिन्नी भी उन्हां दी हम्बल दी टीम आ सारी, तां उह दिल तों बणाउंदे आ जो कोई भी जिहड़ा प्रोडक्ट बणाउंदे, तां मैनूं लगदा कि फिर उह वर्क करदा ऑलवेज। हुन वापस आने थोड़ी ते जस्सी बब्बल प्रभगिल दा कोई गीत आ रहा है या नहीं सानू यारियां ते कोई गीत आऊगा या फिर हजे नहीं। मैं लिखा सी कहिंदा जस्सी बब्बल प्रभ हुंदे अड ना यारी आ कोई छोलियां दा वड ना, पर वो गाना हले पूरा नहीं लिखा हैगा, ते मैनू ओह दोए जणे जदों इकट्ठे हुंदे आ काफी वारी हुंदे आ यार वो लिख ला कुछ, आपां इकट्ठे गाना करना किन्ने सालां दे सोच रहे आ, पर उही है कि अपने आप ते थोड़ा जिहा मैनू लगदा प्रेशर असीं बनाया होया ज्यादा, कि सानू है कि जदों भी करिए बहुत वधिया करिए, तो बहुत वधिया दे चक्कर हले साडे मैच नहीं कीता हले कुछ, जदों सानू लग्गिया कि इह बहुत वधिया चीज़ आ सानू करनी चाहीदी है फिर वो असीं करांगे जरूर। हांजी बबल थोड़ी प्लेलिस्ट दे विच केड़ा गीत सब तो ज्यादा तुसी सुन रहे हो आजकल अपनिया गीतां तो अलावा। हाँ जी, मैं अपने गीत नहीं सुनता है जी, पर आ सुना करूंगा ओके ऐ काश, जिदा मैनू मेरे अपने गाए हुए गाने जो थोड़ी देर बाद थोनू फिल्टर जा हो जाता ना कि यार भी यार ठीक ही सी गाना एवं गाता है ना, भी आह गाने वधिया मेरे है ना, तो ये उस या मेरे फेवरेट वाली लिस्ट दे विच ऐ काश ऐड हो गया। अजकल मैं पीड़ बहुत सुन रहा जी, दिलजीत दोसांझ होना का, जिहड़ा वेरी नाइस राज ट्रैक रणजोत या दा। हाँ जी, राज ने बहुत बाकमाल लिखा, ते मैनू लगदा हुंदा कि राज रणजोत बहुत अंडर रेटेड, जे मैं कहूंगा तां गलत नहीं होगा है ना, भी वो बहुत टैलेंटेड है जी मुंडा, मैं चाहना कि उन्होंने बहुत होर एक्सपोजर मिले है ना, ते वो या सुन रहे हैं जी। करण औजले का गाना बहुत वधिया लगता है मैनू, लोकी कहते वैली है तू, हाँ है क्या, सो अज हुण या तां ही यही दो आ रहे दिमाग दे विच। दैट्स नाइस दैट्स नाइस। केडी मूवी सब तो ज्यादा पसंद है थोड़ी फेवरेट मूवी केडी रही है सो इन द पंजाबी सिनेमा। मैनू यारां नाल बहारां बहुत वधिया लगदी, ऑल टाइम फेवरेट, क्योंकि उदों मैं कॉलेज च सीगा जदों देखी सीगी, तां जदों तुसीं ओह फिल्म या कोई ओह गाने सुणदे हो तां तुसीं राइट अवे उत्थे चले जांदे हो जिथे तुसीं ओह फिल्म देखी सीगी ना, तां ओह सारियां मैमोरीज, ते जिमी शेरगिल भाजी नूं मतलब ऑलवेज एज अ हीरो एडमायर कीता, हुण लकीली असीं उहनां नूं जाणदे जदों मिलदे आ, तां मैं वीरे नूं हमेशा कहिंदा हुंदा, वीरे मैं कदे जिंदगी च सोचा नहीं सीगा कि वी है ना वी ओह मैनूं या जस्सी नूं सानूं सारे साडी टीम नूं बहुत छोटे भरावां वांगू वीरा ट्रीट करदा जिमी वीरा है ना, तां बड़ी खुशी हुंदी है कि यार पर्सनली जानदे हां। यारां नाल बहारां इज वन ऑफ माय फेवरेट, ते पंजाब 1984 मैनूं इन्नी ज्यादा पसंद आ कि मैं दोबारा देख नहीं सकदा, बिकॉज़ ओहदे विच इन्ने ज्यादा हैवी इमोशंस आ, जदों मैं थिएटर च देखी सी तां मैं बहुत रोया सीगा है ना, ते मैं बहुत छेती रो पैंदा फिल्म देखदा देखदा, पता नहीं चंगी गल आ कि माड़ी। ते कैरी ऑन जट्टा हो गई है ना, अपनी अंग्रेज, तो काफी फिल्म है, एमी दियां दो तीन फिल्म बड़ी वधिया लगदियां, किस्मत बहुत वधिया मैनू लगी सी है ना जी, मैं स्पेशली सारे नू फोन करके भी कहा सी मैनू बहुत वधिया, दाना पानी बहुत वधिया लगी सी, ते वो मैं लैपटॉप ते देखी सी घरे, वैसे जदों यूट्यूब ते उन्होंने पाई सी, तां काफी फिल्म आ, मैं हुण एक दा नाम लूंगा तो फिर बाकियां नाल जस्टिस नहीं होना हैगा, हुण अच्छा तो एकदम तुसी बहुत रिसेंटली रोंदे दिमाग च हो आउणियां भी नहीं मूवी सारियां, जिन्ने भी तुसी मूवीज दा नहीं नाम बहुत नहीं लिया सारे रोंदा क्योंकि सारी बहुत इमोशनल नहीं मूवीज रोंदा है।
हाँ जी, हुण आर्टिस्ट हाँ जी, इमोशंस लिखते हैं, इमोशंस से काम करते हैं, इमोशंस जो देखते हैं, जो कि कनेक्ट कर जाते हैं इमोशंस, तो फिर भरे आ जी मन, हम की कह सकते हैं ह्यूमन बीइंग हाँ Yeah, yeah. जी But एक question before I let you go and अपन finish off करिए. एक जी question मैं सब में ही पूछा है, ते मैं थोनू जरूर पूछना चाहूँगी क्योंकि तुसी एक हंडे कला आरांधे विचों है गया. एक चीज जड़ी तुसी हमेशा ना रखी, तुसी बहुत struggle की थी है, तुसी Australia तो फिर वापस Australia New Zealand one of them. हाँ जी, नहीं हाँ जी, ऑस्ट्रेलिया तो You're the मैं same. इतने हैं, हाँ जी, Australia, okay. So Australia दोनों तो तुसी दोनों वापस नेबर इंडिया आ गए नेबर हो. कंट्रीज है जी, हाँ जी नेबर का मैं हमेशा कंफ्यूज हो जाती हूँ कि केड़ा है, सो हाँ जी हाँ जी दैट्स व्हाई. ऑस्ट्रेलिया, हाँ जी तुसी फिर इंडिया आए हो, इतनी हाँ स्ट्रगल जी की थी है, एंड देन हुन तुसी एक यू नो स्टेबल सिचुएशन पे हो, जी केड़ी वो एक चीज है जिहड़ी तुसी हमेशा नाल रखी है, चाहे वो मटीरियलिस्टिक चीज है जां तुसी आप अपने विच रखदे हो कि ये चीज मैं हमेशा नाल ही रखनी है, जो मर्जी हो जाए, जेड़ा मर्जी प्रोजेक्ट मैं करा. हाँ जी, नहीं मटीरियलिस्टिक तो सच में इन्ना है नहीं गा कि मैनू आए हुण कोई याद नहीं होना कि मैं कोई चीज़ जिहड़ी कंटीन्यूअसली अपने नाल कैरी करना, पर उही है कि थोड़ा जिहड़ा जज्बा या जिहड़े जिहड़े भी मेरे दोस्त आ है ना, मेरे चाहे आस्ट्रेलिया वाले दोस्त आ चाहे इत्थे वाले आ, जिन्हां ने भी माड़े टाइम दे विच मेरे नाल ऑलवेज खड़दे आ, मैनू सपोर्ट करदे आ, है ना, जरूरी नहीं हुंदा कि थोनू फाइनैंशियली सपोर्ट करना, थोनू वैसे ही जदों थोनू पता हुंदा कि यार भी जे मैं पिछे मुड़ के देखूंगा तो मेरे तीन चार दोस्त तो हैगे आ यार जिहड़े खड़े होणगे ऑलवेज, ते मैनूं लगदा कि एक बंदा ही होवे ना तुहाडे नाल लाइफ दे विच इदां दा कि जिहड़ा कहे कि यार तू चक दे फट्टे मैं हैगा, तां तुसीं मरदे नहीं, तां मैं अपने दोस्तां नूं नहीं कदे भी छड्डिया हैगा ते छड्डूंगा, है ना, दैट्स वेरी ते वेरी नाइस. हाँ मतलब जिन्हें मेरा इन्ना क भी कीता तां उहदा मैं बहुत कोशिश करदा कि बहुत करां। दैट्स सो स्वीट बबल. ऑनेस्टली मैनूं तुहाडे नाल गल करके बहुत ही ज्यादा पसंद, यू नो आई रियली लाइक्ड इट. मेरी हाँ जी पंजाबी थोड़ी जी किते किते ब्रोकन हो जाती है, बट इट्स नॉट बैड, आई डोंट थिंक बैड नहीं है. नहीं वधिया, मैनू इन्नी एक्सपेक्टेड नहीं सी, मैनू सीगा कि शायद इदां किदां करके जिदां गल नहीं खाते होंदे वी शायद कितें इदां दा गल करनी पवे, आई एम सॉरी, पर That's नहीं so तुहाडी पंजाबी bad. वधिया जी बहुत नहीं मैंने वैसे इस गल का मेरी, किस्सा है, माय मैंने बैड इवन माय बैड सोचा सी. चलो जी जी थैंक यू सो मच बबल, पर मैं चाहूंगी कि तुसी गीत जरूर गा दो. आई नो कि थोड़ी थोड़ी जी हेल्थ बैड है आज, हाँ जी पर एक गीत तुसी मैनू दस दो कोई मेरे गाने दे विचों जेड़ा थानू ज्यादा वधिया लगदा मैं मेनू सुना वॉन्डरिंग दिंदा गीत बहुत ज्यादा पसंद है, क्योंकि आई हैव लाइट आईज, ते मैं जी। वो गीत बहुत ज्यादा सुनया है. ला ले तू यारी तेनू ले दूंगा फरारी दिलो लाल रंग दी, लाल रंग दी हुन दिल नू कह देना बुल्ला चो नी ले दे, ले दूंगा नी जो भी मंगदी, नी सांभ सांभ रखांगा मैं किसे नू ना दसांगा होर ना करा तू मैथों वे, नी हरा रंग अखां दा पटोला है तू लखां दा ते उत्तों पांदी। हुण ना मेरे गाउंदे गाउंदे ते सॉरी एक गल याद आ गई, उहने लिखता दित्ता कि ले दूंगा नी जो भी मंगदी, मैं ले दूंगा तेनू फरारी लाल रंग दी, प्रीत ने, है ना, जदों असीं शूट करना सीगा तां तुहानूं पता है ना कई वारी कि आपां प्लान कीता हुंदा कि फरारी तां आपणे दोस्त दी हैगी आपां यूज कर लांगे, है ना, कि लोकेशन उत्थे हो जानी, आपां सारा इदां शूट प्लान कीता सी, तां जदों फरारी वाला असीं सीक्वेंस करना सीगा ते खैरा भी आया हुआ सीगा, है ना, ते पैब सीगा बहुत ज्यादा ठंड दे विच असीं उह गाना शूट कीता सीगा, है ना, ते एकदम पता लग्या कि जिहड़ी फरारी आ रही सीगी हुण आ नहीं रही, कि उहनां दे रेड पै गई, उहनां दी फरारी कोई चक के लै गए, है ना, इनकम टैक्स डिपार्टमेंट आस्ट्रेलिया दा, ते तां मैनूं पता कि उदों फिर खड़े पैर असीं ऑनलाइन मेरे फ्रेंड ने अर्श ने भज नठ करके, ते सानूं मैनूं लगदा 3500 के $4000 लग्गिया सीगा, अधे घंटे लई फिर फरारी आई सी, फिर मैं उहनूं प्रीत नूं कहिया मैं कहा इन्ने महंगे महंगे गल्लां ना लिखा करो गाने दे हाँ जी, तो एक छोटी जी मेमोरी सी मेरे याद आ गई, बट थैंक यू इट्स सो वेरी वेरी मच फनी कि दैट्स. तुसी मैनूं टाइम दिता ब्रिटिशिया दे सारे व्यूअर्स नाल फॉलोअर्स नाल गलबात करन दा, ते मैं उम्मीद करदा कि ऐ काश गाना जिन्हें हले नहीं सुना एक बारी दोबारा तुसी सुन लियो, तुहानूं वधिया लगेगा, ते जे वधिया लग्गिया तां शेयर जरूर कर दियो, मैं तुहाडे फीडबैक दी वेट करूंगा अपने इंस्टाग्राम ते, ते तुसी हैशटैग यूज कर सकदे हो ऐ काश दा, ते होर मैं की प्रमोशन कर सकदा, तुसी मैनूं हेल्प करो ना थोड़ी नहीं बस बबल, आई थिंक दैट्स इनफ. पोस्ती आ रही है, पोस्ती भी जरूर हाँ देखने जाएगा. जी, जब तो मेरी फिल्म आ गई है पोस्टी एंड माँ या होर जो जेड़ा भी मेरा आगे काम आऊगा उन्हें एक बारी प्लीज जरूर देखियो जज करने तो पहला, ते देख के फिर जिदा भी थोड़ा लगे तुम जज कर सकते हो, ते बाकी खुश रहो, चंगा खाया करो, चंगा सोचा करो।
थैंक यू सो मच बबल, ऑनेस्टली यू आर अमेजिंग. एंड मैं वैसे जितना इतना ज्यादा कहती नहीं हूँ लास्ट पे, बट यू वेरी वेरी गुड. I'm aware of that. Thanks for telling me. Doing very well. They are very enjoy karte hain. Pehle din to hi enjoy karte hain thoda music and thoda har ek project bahut badhiya hota hai. So good luck. I'm looking forward to everything you're going to release. And thank you so much for being in conversation. And this is why we have like a connection problem. So no, anyway, I think that was the end of the interview anyway. So maybe I can go off. I think I can. Chalo. Thank you so much. Sare ne jinna jinna dekha, that was Bubble with us. Tusi enjoy kita hovega. We'll be back with another interview soon. But other than that, thank you so much for joining us. And keep loving each other.